اللهم صل على سيدنا مولانا محمد وعلى آل محمد. نحمده ونصلي على رسوله الكريم. أما بعد، فأعوذ بالله من الشيطان الرجيم. بسم الله الرحمن الرحيم. فاذكروني أذكركم واشكروا لي ولا تكفرون. آمنت بالله صدق الله العلي العظيم وصدق رسوله النبي الكريم. ونحن على ذلك من الشاهدين والشاكرين. والحمد لله رب العالمين. رمضان دے روزے دارانو مل جان خزانے رحمت دے، غفلت دے وچ گوا دیندے او نادان خزانے رحمت دے. ہر چیز قدر اودوں پاندی اے جدوں نکڑ ہتھاں وچوں جاندی اے. تیری عمر گھٹ دی جاندی اے، نیکی کمایا جو وقت ہے. ہر چیز قدر اودوں پاندی اے جدوں نکڑ ہتھاں وچوں جاندی اے. او تیری عمر آئے گھٹ دی جاندی اے، نیکی کمایا جو وقت ہے. یہ نہ سوچو کہنے والا کون ہے، کیا نام ہے. یہ سوچو کیا کہہ رہا ہے، کس کا کلام ہے. نیکاں تائیں آواز سناواں، تے کی اوقات میری. چڑیاں کولوں تو باز مراویں، اے قدرت مولا تیری. کی نصیحت کرام کسے نو، میرے اپنے عیب ہزاراں. کملی والے آئے کج لویں پردے، تیرے لگدیاں دا حب داراں. پاک او ذات جس نے بغیر تھما دے آسمان نو چھت بنایا ہے، پاک او ذات جس پانی دے اتے مٹی دا بچھاونا بچھایا. بزرگ فرماندے نے اتنا کھاؤ جتنا ہضم ہو جاوے، اتنا پڑھو جس پر عمل ہو جاوے، اتنا سناؤ جتنا کوئی شوق سے سنے. ضروری نہیں کہ ہر بندے بڈھے ہو کے مرنا ہے، ضروری نہیں کہ ہر بندے نے بیمار ہو کے مرنا ہے. ایک وقت ہے
आते हुए अजां हुई जाते हुए नमाज, इतने कलील वक्त में आए भी और चले गए। जदों बंदा जमदा है तो उनके कान च अजान होंगी है तो नाल तकबीर हो जाती, लेकिन जमात नहीं होंगी। जदों अजान भी हो जाए तो तकबीर भी हो जाए फिर जमात च कितना टाइम होंगे। नमाजी बंदियां नूं पता है ज़्यादा तो ज़्यादा इमाम 17 सिद्धियां करा सकता है। किसी मौलवी ने 10 मिनट रखे हुए ने, किसी ने 15, किसी ने 20, आखिर जमात हो जाती। ये थोड़ी जी जिंदगी है बंदे की। सारे बंदे सोचो कि साड़ी इस थोड़ी जी जिंदगी में कितनी बारी माह रमज़ान आया है, कितने जुमे असा पढ़े, कितने जलसों से गए हैं, कितने जनाजिया से गए हैं। कोई है बंदा जिसन ये ख्याल आया होवे कि मैं दुनिया तो चलिया जाना, जबान ना आखना हो रहे। कोई है बंदा कि जिसने अमली तौर पर यह दसिया होवे कि दुनिया फानी चीज, ये तो जानवर भी सुन लेंगे ने। डग्गा जनाजे में चला जाए तो उन्हें की असर होवे, मज खत्म में चली जाए उन्हें की फायदा होवे। एवें जेड़ा बंदा जेड़ी औरत है जे वो जनाजे में खत्म तो चले भी जावन तो असर नहीं होंदा, तो उस डंगर में तो इन्हां में की फायदा। फर्क है आदमीयत लहमो शहमो पोस्त नेस्त, आदमीयत जुजर जाए दोस्त नेस्त। मौलाना रूम फरमाते ने चमड़े चर्बी तो गोशत का ना आदमी नहीं, आदमी वह होंदा है जेड़ा अपनी जिंदगी अपने मालक दे हुक्मां ते गुजारे। अज जिंदगी अपनी वेख लो ना, अजे रोजे नहीं आए तो रोजिया वेखना साढ़े विच की फर्क पिया। रोटी छड़ोगे तो पानी छड़ोगे, ये हराम है। वो हलाल चीज़ां छड़ के तो रोज़ेदार बन जाना है, जेड़ियां रोज़ियां तो अगे पिछे भी मना ने वो तो छड़दा कोई नहीं। असा ये सोचना है कि रोज़ियां दे वेसां नूं की फर्क पिया। रोटी छड़ दित्ती है, पानी छड़ दित्ता है, झूठ नहीं छड़िया, हेरा फेरी नहीं छड़ी, बेईमानी नहीं छड़ी, दुध विच पानी पाना नहीं छड़िया, रिश्वत नहीं छड़ी। कई अफसर तो एक बंदे ने मैनू दसिया कि मैं साइन कराने आए, उनकी वड्डी वड्डी दाड़ी भी आई तो मैनू आंदा जो उतों थोड़ी जी पा खजूर ले आओ। यकीनन उन्हें रोज़े ही खोलना, सारा दिन रोज़ा रखे, शायद इो जे माल नाल उस रोज़ा भी रखिया हो। अल्लाह ताला फरमाते ने मेरा मकसद थानू भुखिया प्यासियां रखना नहीं, लअल्लकुम तत्तकून, मैं वेखना चाहना कि थोड़े विचों कौन है जेड़ा मुतकी ते परहेजगार बन गए। मेरे आका ने फरमाया जिंदी इस महीने में भी बख्शिश ना हुई वो हलाक हो गई। अल्लाह की जात ने जबरील अमीन नूं भेजिया, मेरे महबूब नूं आखी मैं बद दुआवां करनिया ने ते तू आ मीन आखनी, अल्लाह दा हुक्म है। जबरील अमीन आण के आखिया या रसूल अल्लाह जिंदी जिंदगी विच माह रमज़ान आया ते उहने बख्शिश ना करा ली वो हलाक हो गया। आपने फरमाया आमीन। जिंदा माँ बाप जिंदा है उन्हां दी खिदमत करके उन्हें अपने गुनाह नहीं बख्शा ले वो भी हलाक हो गए। हजूर ने फरमाया आमीन। जिंदे सामने मेरा नाम लिया गया उस दरूद शरीफ ना पढ़िया वो भी हलाक हो गए। एवं इन्हां विच औखी चीज़ कि माँ बाप तेरी खिदमत नहीं की थी।
ਮਾਂ ਬਾਪ ਤੈਨੂੰ ਨਹੀਂ ਪਾਲਿਆ, ਅੱਜ ਤੈਨੂੰ ਮੁਸ਼ਕਿਲ ਹੈ। 10 ਬੱਚੇ ਹੋਣ ਅਤੇ ਇੱਕ ਬਾਪ ਪਾਲ ਲੈਂਦਾ ਹੈ, ਅਤੇ 10 ਬੱਚੇ ਇੱਕ ਬਾਪ ਦੀ ਖਿਦਮਤ ਨਹੀਂ ਕਰ ਸਕਦੇ। ਜਦੋਂ ਕਬਰਾਂ ਦੇ ਵਿੱਚ ਜਾਸੇ ਤੋਂ ਪਿਆ ਰੋਸੇ ਅਤੇ ਗਮ ਖਾਸੇ ਤੋਂ ਇਹਨਾਂ ਵੇਲਿਆਂ ਅਤੇ ਪਛਤਾਸੇ ਤੋਂ ਨੇਕੀ ਕਮਾ ਅੱਜ ਵਕਤ ਹੈ। ਐ ਮੇਰਾ ਮਹਿਬੂਬ, ਸ਼ੈਤਾਨ ਨੂੰ ਕੈਦ ਕਰ ਦੇਵਾਂਗੇ ਇਸ ਮਹੀਨੇ, ਦੋਜ਼ਖ ਬੁਝਾ ਦੇਵਾਂਗਾ, ਜੰਨਤਾਂ ਦੇ ਦਰਵਾਜ਼ੇ ਖੋਲ੍ਹ ਦੇਵਾਂਗਾ, ਨੇਕੀਆਂ ਦਾ ਅਜਰ ਵਧਾ ਦੇਵਾਂਗਾ। ਇੱਕ ਨੇਕੀ ਦਾ ਅਜਰ 700 ਜਾਂ 700 ਤੋਂ ਜ਼ਿਆਦਾ ਹੋਵੇ। ਕੁਰਾਨ ਦਾ ਇੱਕ ਹਰਫ ਇਹ ਪੜ੍ਹੋਗੇ ਤਾਂ 700 ਨੇਕੀਆਂ ਮਿਲਣਗੀਆਂ ਜਾਂ ਇਸ ਤੋਂ ਵੀ ਜ਼ਿਆਦਾ। ਮੈਂ ਇਹ ਨਹੀਂ ਆਖਦਾ ਕਿ ਅਲਫ ਲਾਮ ਮੀਮ ਇੱਕ ਹਰਫ ਹੈ, ਇਹ ਵੀ 3 ਹਰਫ ਹੈ। 2100 ਨਾਲੋਂ ਜ਼ਿਆਦਾ ਨੇਕੀਆਂ ਤਾਂ ਇਹ ਬਣ ਗਈਆਂ। ਅਤੇ ਜੇ ਤੂੰ ਹੁਣ ਅਸਲਾਮੋ ਅਲੈਕੁਮ ਦੀ ਜਗ੍ਹਾ 'ਤੇ ਹੈਲੋ ਆਖਦਾ ਰਹੇ, ਵੁਜ਼ੂ ਕਰਕੇ ਵੀ ਹੈਲੋ ਆਖੇਗਾ ਤਾਂ ਇੱਕ ਨੇਕੀ ਵੀ ਨਹੀਂ, ਬਗੈਰ ਵੁਜ਼ੂ ਦੇ ਵੀ ਆਖੇਗਾ ਅਸਲਾਮੋ ਅਲੈਕੁਮ, ਅਤੇ 700 ਨੂੰ 10 ਨਾਲ ਜ਼ਰਬ ਦੇ ਲਓ। ਇੱਕ ਦਿਨ ਦੀਆਂ ਨੇਕੀਆਂ ਗਿਣ ਲੈਣੇ, ਕਬੂਲ ਕਰਨੀਆਂ ਤਾਂ ਮੇਰੇ ਮਾਲਕ ਦਾ ਕੰਮ ਹੈ। ਹੁਕਮ ਹੁੰਦਾ ਕਿ ਮੈਂ ਤੇਰੀਆਂ ਕਬੂਲ ਨਹੀਂ ਕੀਤੀਆਂ, ਬੰਦਾ ਕਹਿ ਸਕਦਾ ਤੂੰ ਮਾਲਕ ਹੈ, ਕਰੇ ਜਾਂ ਨਾ ਕਰੇ ਮੈਂ ਕੀਤੀਆਂ ਹੈ, ਜਿਉਂ ਜੇ ਮੈਨੂੰ ਆਉਂਦੀਆਂ ਹਨ ਮੈਂ ਕੀਤੀਆਂ। ਕੰਮ ਛੱਡ ਕੇ ਮੈਂ ਨਮਾਜ਼ ਪੜ੍ਹਦਾ ਰਿਹਾ, ਇਹ ਵੱਖਰੀ ਗੱਲ ਹੈ ਕਿ ਮੈਨੂੰ ਸਹੀ ਨਮਾਜ਼ ਨਾ ਆਈ। ਸਾਰਿਆਂ ਨੂੰ ਨਹੀਂ ਆਉਂਦੇ, 14 ਫਰਜ਼ ਨੇ ਨਮਾਜ਼ ਦੇ, ਇੱਕ ਫਰਜ਼ ਵੀ ਰਹਿ ਜਾਵੇ ਤਾਂ ਨਮਾਜ਼ ਨਹੀਂ ਹੁੰਦੀ। 7 ਬਾਹਰ ਨੇ, 7 ਅੰਦਰ ਨੇ, ਸਾਨੂੰ ਸਾਰਿਆਂ ਨੂੰ ਨਹੀਂ ਆਉਂਦੇ। ਲੇਕਿਨ ਇਹ ਥੋੜ੍ਹਾ ਹੈ ਕਿ ਜਿਸ ਤੂੰ ਮਸੀਤੇ ਆਉਣਾ ਵੁਜ਼ੂ ਕਰਕੇ ਅਤੇ ਅੱਲਾ ਦੀ ਬਾਰਗਾਹ ਵਿੱਚ ਹੱਥ ਖੜ੍ਹੇ ਕਰਕੇ ਆਉਣਾ, ਯਾ ਅੱਲਾ ਮੈਂ ਹੱਥਾਂ ਤੋਂ ਖਾਲੀ ਆ, ਮੈਨੂੰ ਆਉਂਦਾ ਵੀ ਕੁਝ ਨਹੀਂ, ਮੈਨੂੰ ਦੁਨੀਆ ਠੁਕਰਾਇਆ, ਮੈਂ ਤੇਰੇ ਦਰ 'ਤੇ ਆ, ਅੱਲਾ ਨੂੰ ਇਹੀ ਕਾਫੀ ਹੈ ਕਿ ਹੱਥੋਂ ਖਾਲੀ ਮੈਂ ਤੇਰੇ ਕੋਲ ਆ ਗਿਆ, ਮੈਨੂੰ ਹੋਰ ਜਗ੍ਹਾ ਲੱਭੀ ਕੋਈ ਨਹੀਂ। ਯਾ ਅੱਲਾ ਆਇਆ ਮੈਂ ਹੱਥੋਂ ਖਾਲੀ ਹਾਂ ਅਤੇ ਜਾਵਾਂ ਇੱਥੋਂ ਹੱਥੋਂ ਖਾਲੀ ਨਾ ਮੈਂ ਜਾ। ਹਰ ਚੀਜ਼ ਕਦਰ ਉਦੋਂ ਪਾਉਂਦੀ ਹੈ ਜਦੋਂ ਨਿਕਲ ਹੱਥਾਂ ਵਿੱਚੋਂ ਜਾਂਦੀ। ਅਜ਼ਾਨਾਂ ਹੁੰਦੀਆਂ ਰਹੀਆਂ, ਬੁਲਾਵਾਂ ਵਾਲਿਆ ਬੁਲਾਉਂਦੇ ਰਹੇ। ਇਮਾਮ ਗਜ਼ਾਲੀ ਰਹਿਮਤੁੱਲਾਹ ਅਲੈਹ ਫਰਮਾਉਂਦੇ ਨੇ, ਸ਼ੇਖ ਸਾਦੀ ਰਹਿਮਤੁੱਲਾਹ ਅਲੈਹ ਫਰਮਾਉਂਦੇ ਨੇ, ਇੱਕ ਬੱਚਾ ਅਤੇ ਉਹ ਮਾਂ ਦਾ ਬੜਾ ਹੀ ਬੇਫਰਮਾਨ ਆ, ਮਾਂ ਦੇ ਆਖੇ ਨਾ ਲੱਗਦਾ, ਮਾਂ ਨੂੰ ਸਤਾਉਂਦਾ। ਮਾਂ ਨੇ ਇੱਕ ਦਿਹਾੜੇ ਉਹਦੀ ਬਾਂਹ ਤੋਂ ਪਕੜ ਕੇ ਨਾ ਅਤੇ ਆਪਣੇ ਦਰਵਾਜ਼ੇ ਵਿੱਚੋਂ ਬਾਹਰ ਕੱਢ ਛੱਡੇ, ਫਰਮਾਇਆ ਹੁਣ ਮੇਰੇ ਘਰ ਨਾ ਆਵੀਂ ਜਿੱਤਣ ਤਾਈਂ ਤੂੰ ਸਹੀ ਨਾ ਹੋ, ਜਾਂ ਤੌਬਾ ਨਾ ਕਰੇ ਮੇਰੇ ਘਰ ਨਹੀਂ ਆਉਣਾ। ਬਾਹਰ ਕੱਢ ਕੇ ਬੂਹਾ ਬੰਦ ਕਰ ਲਿਆ। ਉਹ ਬੱਚਾ ਸਾਰਾ ਦਿਨ ਫਿਰਦਾ ਰਿਹਾ ਜਿਹਦੇ ਵੀ, ਆਖਰ ਸ਼ਾਮ ਆਣ ਕੇ ਆਪਣੀ ਮਾਂ ਦੇ ਬੂਹੇ ਅੱਗੇ ਬਹਿ ਗਿਆ। ਮਾਂ ਨੂੰ ਆਖਿਆ ਨਹੀਂ ਅੰਮੀ ਬੂਹਾ ਖੋਲ, ਮਾਂ ਨੂੰ ਆਖਿਆ ਨਹੀਂ ਸੁਸ ਮੇਰੀ ਤੌਬਾ, ਅੰਮੀ ਮੈਨੂੰ ਮਾਫ਼ ਕਰ ਦੇ, ਕੁਝ ਵੀ ਨਹੀਂ ਆਖਿਆ, ਸਿਰਫ ਆਣ ਕੇ ਬੂਹੇ ਅੱਗੇ ਬਹਿ ਗਿਆ। ਮਾਂ ਨੇ ਵੇਖਿਆ ਵਿੱਚੋਂ ਤਖ ਦਰਜ਼ਾਂ 'ਚ, ਤਾਂ ਮਾਂ ਦਾ ਦਿਲ ਤੜਫ ਗਿਆ, ਆਪੇ ਬੂਹਾ ਖੋਲਿਆ, ਆਪੇ ਗਈ, ਆਪੇ ਉਹਦੀ ਬਾਂਹ ਤੋਂ ਪਕੜ ਕੇ ਅਤੇ ਸੀਨੇ ਨਾਲ ਲਾ ਲਿਆ। ਆਖਦੀ ਹੈ ਬਾਹਰ ਕਿਉਂ ਬੈਠਾ, ਅੰਦਰ ਆ ਜਾ। ਬੱਚੇ ਨੇ ਆਖਿਆ ਅੰਮੀ ਤੂੰ ਮੈਨੂੰ ਆਪ ਹੀ ਤਾਂ ਘਰੋਂ ਕੱਢਿਆ, ਮਾਂ ਦੀ ਇਹ ਪੁੱਤਰ ਘਰੋਂ ਕੱਢਿਆ ਦਿਲ ਵਿੱਚੋਂ ਨਾ ਕੱਢਿਆ।
ਸ਼ੇਖ ਸਾਹਿਬ ਜੀ ਫਰਮਾਉਂਦੇ ਨੇ ਓਏ ਉਹਦੇ ਬੂਹੇ 'ਤੇ ਤੱਕਿਆ ਕਰ, ਆਉਂਦਾ ਕੁਝ ਹੈ ਜਾਂ ਨਹੀਂ ਆਉਂਦਾ, ਉਸ ਬੱਚੇ ਮਾਫ਼ੀ ਮੰਗੀ ਹੈ, ਉਸ ਬੱਚੇ ਤੋਬਾ ਕੀਤੀ ਹੈ, ਅਤੇ ਜਿਹੜਾ ਆਉਂਦਾ ਹੈ ਮੈਂ ਮਾਂ ਨਾਲੋਂ 70 ਗੁਣਾ ਜ਼ਿਆਦਾ ਪਿਆਰ ਕਰਨਾ। ਅੱਲਾ ਦੇ ਵਾਅਦੇ ਸੱਚੇ ਨੇ, ਜੀਓ ਜੀ ਵੀ ਆਉਂਦੀ ਹੈ ਤੂੰ ਆ ਜਾਂਦਾ ਅਤੇ ਉਹ ਵੀ ਵੇਖ ਲੈਂਦਾ ਵੀ ਮੇਰਾ ਬੰਦਾ ਮੇਰੇ ਘਰ ਆਇਆ ਬੈਠਾ। ਇਹਨੂੰ ਤਾਂ ਲੋਕ ਵੀ ਆਉਂਦੇ ਨੇ ਤਾਂ ਨਮਾਜ਼ ਸਹੀ ਨਹੀਂ ਆਉਂਦੀ। ਹਜ਼ਰਤ ਬਿਲਾਲ ਸੁਹਾਬਾ ਕਰਾਮ ਨਾ ਆਉਂਦੇ, ਤੇਰੀ ਅਜ਼ਾਨ ਗਲਤ। ਫਿਰ ਹਜ਼ੂਰ ਕੋਲ ਲੈ ਗਏ ਸ਼ਿਕਾਇਤ, ਹਜ਼ੂਰ ਨੇ ਫਰਮਾਇਆ ਜਿਹਦੀ ਸਹੀ ਹੈ ਉਹਨੂੰ ਲਾ। ਅੱਲਾ ਨੂੰ ਉਹ ਪਸੰਦ ਆ, ਚੁੰਬ ਮਸਜਿਦ ਮੇਰ ਵਧ ਬਹਿਰੇ ਸਜੂਦ, ਸਰਬ ਜੁੰਬਦ ਦਿਲ ਨਾ ਜੁੰਬਦ ਇੰਚ ਸੂਦ। ਅਸੀਂ ਸਿਰ ਹੀ ਝੁਕਾਉਂਦੇ ਹਾਂ, ਜੇ ਦਿਲ ਨਾ ਝੁਕਿਆ ਤਾਂ ਉਹਦਾ ਫਾਇਦਾ ਕੀ ਨਮਾਜ਼ ਦਾ? ਬੈਠਾ ਮਸੀਤੇ ਦਿਲ ਦੁਕਾਨ 'ਚ, ਸਰ ਸਜਦੇ ਵਿੱਚ, ਦਿਲ ਆਪਣੇ ਕਾਰੋਬਾਰ 'ਚ। ਲੈਣਾ ਇੱਕ ਨਾ ਦੇਣੇ ਦੋ, ਰਿਓ ਥੰਮੀ ਵਾਂਗ ਖੜੋ। ਥੰਮੀ ਸਮਝਦੇ ਆ ਜਿਹੜੀ ਲੱਕੜੀ ਹੁੰਦੀ ਨਾ, ਇਹਦੇ ਮੇਰੇ ਖਿਆਲ ਨੂੰ ਮੋੜੀ ਆਉਂਦੇ ਨੇ, ਲੱਕੜ ਦੀ ਹੁੰਦੀ ਹੈ, ਟੇਕ ਲਾਈ ਜਾਂਦੀ, ਉਹਦੇ 'ਚ ਦਿਲ ਹੁੰਦਾ। ਬੁੱਲੇ ਸ਼ਾਹ ਫਰਮਾਉਂਦਾ ਰਿਓ ਥੰਮੀ ਵਾਂਗ ਖੜੋ, ਦਿਲ ਤਾਂ ਤੇਰੇ ਵਿੱਚ ਕੋਈ ਨਹੀਂ ਅਤੇ ਖੜੋਤਾ ਆ ਇੱਥੇ। ਮੇਰੇ ਪੀਰ ਸਾਹਿਬ ਫਰਮਾਉਂਦੇ ਹਨ ਫਕੀਰੋ, ਪੀਰ ਦਾ ਕੰਮ ਹੁੰਦਾ ਦਿਲ ਧੋਣਾ। ਤੁਸੀਂ ਇੱਥੇ ਬੈਠੇ ਹੋ, ਭਲਾ ਵੇਖੋ ਕਿ ਦਿਲ ਕੋਲ ਹੈ, ਉਹ ਦਿਲ ਘਰ ਰੱਖ ਆਇਓ, ਦਿਲ ਕਾਰੋਬਾਰ 'ਚ ਨੇ, ਦਿਲ ਆਪਣੇ ਬਿਜ਼ਨਸ 'ਚ ਨੇ, ਮੈਂ ਕੀ ਧੋਵਾਂ? ਜੇ ਕੱਪੜੇ ਧਵਾਉਣੇ ਹੋਵਣ ਤਾਂ ਉਤਾਰ ਕੇ ਦੇਣੇ ਪਾਉਂਦੇ ਨੇ ਕਿ ਗਲ 'ਚ ਧਵਾ ਦਿੰਦੇ? ਘੜੀ ਖਰਾਬ ਹੋ ਜਾਵੇ, ਉਹਨੂੰ ਠੀਕ ਕਰਾਉਣਾ ਹੋਵੇ ਤਾਂ ਮਕੈਨਿਕ ਨੂੰ ਇੰਝ ਹੀ ਆਖ ਦਿਓ ਕਿ ਸਾਡੀ ਬਾਜ਼ੂ ਵਿੱਚ ਠੀਕ ਕਰ ਦੇ, ਉਤਾਰ ਕੇ ਦੇਣੀ ਪਾਉਂਦੀ। ਮੈਨੂੰ ਦਿਲ ਦਿਓ ਤਾਂ ਸਹੀ, ਮੈਂ ਤਾਂ ਤੁਹਾਡਾ ਮੁਫਤ ਧੋਬੀ ਹਾਂ। ਸਤਿਗੁਰ ਐਸਾ ਹੋ ਜੋ ਸਿਕਲੀ ਗਰਸਾ ਹੋ, ਜਨਮ ਜਨਮ ਕੇ ਮੋਰਚੇ ਪਲ ਵਿੱਚ ਦੇ ਵੇਖੋ। ਕਾਫ ਕਾਮਲ ਮੁਰਸ਼ਦ ਐਸਾ ਹੋਵੇ ਜਿਹੜਾ ਧੋਬੀ ਵਾਂਗੂਣ ਛੱਟੇ ਹੋ, ਨਾਲ ਨਜ਼ਰ ਦੇ ਪਾਕ ਕਰੇ ਵਿੱਚ ਸੱਜੀ ਸਾਬਣ ਨਾ ਗੱਤੇ ਹੋ। ਸੋਡਾ ਸਮਝ ਲਓ, ਸੱਜੀ ਦਾ ਤਾਂ ਹੁਣ ਪਤਾ ਹੀ ਨਹੀਂ ਹੋਣਾ, ਖਾਰ ਦਾ ਕਈਆਂ ਨੂੰ ਪਤਾ ਹੋਵੇਗਾ, ਹੁਣ ਉਹ ਵੀ ਨਹੀਂ ਪਤਾ। ਵਿੱਚ ਸੋਡਾ ਸਾਬਣ ਨਾ ਗੱਤੇ, ਨਜ਼ਰ ਨਾਲ ਹੀ ਪਾਕ ਕਰ। ਕਿਵੇਂ ਪਾਕ ਕਰ ਸਕਦਾ? ਜਿਵੇਂ ਅੱਗੇ ਹਜ਼ਰਤ ਸੁਲਤਾਨ ਬਾਹੂ ਫਰਮਾਉਂਦੇ ਹਨ, ਸੌ ਕੋਹਾਂ 'ਤੇ ਮੁਰਸ਼ਦ ਵਸੇ, ਵਿੱਚ ਨਜ਼ਰ ਦੇ ਰੱਖੇ। ਕਈਆਂ ਮੈਨੂੰ ਪੁੱਛਿਆ ਜੀ ਤੁਹਾਡਾ ਵੀ ਇਹ ਈਮਾਨ ਹੈ? ਮੈਂ ਕਿਹਾ ਮੇਰਾ ਤਾਂ ਈਮਾਨ ਹੈ। ਹਜ਼ਰਤ ਉਮਰ ਰਜ਼ੀ ਅੱਲਾ ਤਾਲਾ ਨੂੰ ਕਿੱਥੇ ਆਏ? ਮਦੀਨੇ ਵਿੱਚ ਜੁਮਾ ਪੇ ਪੜ੍ਹਾਉਂਦੇ ਨੇ, ਅਤੇ ਸਾਰੀਆਂ ਕਿੱਥੇ ਆ? ਹਜ਼ਰਤ ਉਮਰ ਨੇ ਉਹਨੂੰ ਵੇਖ ਕੇ ਦੱਸਿਆ, ਯਾ ਸਾਰੀਆ ਤੁਲ ਜਬਲ, ਹੈ ਸਾਰੀਆ ਪਿੱਛੂ ਵੇਖ, ਪਹਾੜ ਵੱਲੋਂ ਤੇਰੇ 'ਤੇ ਦੁਸ਼ਮਣ ਚੜ੍ਹਾਈ ਕਰਦੇ ਪਏ। ਉਹ ਮੁਸਲਮਾਨ ਬਚ ਗਏ। ਮੁਨਾਫਕਾਂ ਅੱਗੂ ਜਾ ਕੇ ਪੁੱਛਿਆ ਸਾਰੀਆ ਨੂੰ, ਵੀ ਤੈਨੂੰ ਕੋਈ ਆਵਾਜ਼ ਆਈ ਹੈ ਜੁਮੇ ਵਾਲੇ ਦਿਨ? ਉਹਨੇ ਦੱਸਿਆ ਹਾਂ, ਹਜ਼ਰਤ ਉਮਰ ਰਾਤ ਮਾਈ ਕੀਤੀ ਹੈ, ਅਸੀਂ ਜੇਰੇ ਵਿੱਚ ਆਉਂਦੇ ਪਏ ਹੈ। ਹਜ਼ਰਤ ਉਮਰ ਨੇ ਫਰਮਾਇਆ, ਪਿੱਛੂ ਪਹਾੜ ਵੱਲੋਂ ਵੇਖੋ, ਅਸਾਂ ਮਗਰੂ ਵੇਖਿਆ ਤੋਂ ਕਰੀਬ ਆ ਗਏ, ਅਸੀਂ ਤਾਂ ਹੀ ਬਚ ਗਏ। ਹੁਣ ਹੋਰ ਆਸਾਨ ਹੋ ਗਿਆ ਸਮਝਾਉਣਾ। ਗੱਡੀਆਂ ਨੂੰ ਟਰੈਕਰ ਲੱਗਾ ਹੁੰਦਾ, ਉਹ ਦਫ਼ਤਰ 'ਚ ਬੈਠੇ ਹੁੰਦੇ ਨੇ। ਜਿਨ੍ਹਾਂ ਗੱਡੀਆਂ ਨੂੰ ਟਰੈਕਰ ਲੱਗਾ ਹੁੰਦਾ ਹੈ, ਉਸ ਮਾਲਕ ਨੂੰ ਫੋਨ ਆ ਜਾਂਦਾ ਹੈ, ਤੁਹਾਡੀ ਗੱਡੀ ਇੱਧਰ ਜਾ ਰਹੀ ਹੈ। ਤੁਹਾਡੇ ਇਲਮ 'ਚ ਹੈ
ਅੱਗੋਂ ਮਾਲਕ ਦੱਸਦਾ ਜੀ ਮੈਂ ਵੇਚਾਂ ਜਾਂ ਮੇਰੇ ਇਲਮ ਵਿੱਚ। ਇਹ ਤਾਂ ਸਾਇੰਸ ਦਾ ਇਲਮ ਹੈ, ਤਾਂ ਜਿਹੜਾ ਇਲਮ ਹੈ ਲਦੁੰਨੀ ਉਹਦੇ 'ਚ ਤਾਂ ਪਾਵਰ ਜ਼ਿਆਦਾ ਹੁੰਦੀ। ਦੋਸਤੋ ਅੱਲਾਹ ਤਾਲਾ ਫਰਮਾਉਂਦੇ ਨੇ ਮੈਨੂੰ ਤੁਹਾਨੂੰ ਭੁੱਖਿਆਂ ਰੱਖਣ ਦਾ ਸ਼ੌਕ ਨਹੀਂ, ਪਿਆਸਿਆਂ ਰੱਖਣ ਦਾ ਵੀ ਸ਼ੌਕ ਨਹੀਂ, ਰੋਜ਼ਿਆਂ 'ਚ ਤਾਂ ਮੈਂ ਰਿਜ਼ਕ ਵਧਾ ਦੇਣਾ। ਜਿਹੜੀ ਚੀਜ਼ ਗਰੀਬ ਕਿਤੇ ਕਦੋਂ ਨਹੀਂ ਖਾਧੀ ਹੁੰਦੀ ਰੋਜ਼ਿਆਂ 'ਚ ਉਹ ਵੀ ਖਾ ਲੈਂਦਾ। ਪਰ ਹੁਣ ਜੇ ਕਿਸੇ ਘਰੋਂ ਚਾਵਲ ਆਉਂਦੇ ਨੇ ਕਿ ਇਹ ਰੋਜ਼ੇਦਾਰਾਂ ਨੂੰ ਰੋਜ਼ਾ ਖੁਲਾ ਦੇ, ਉੱਥੇ ਵੀ ਅਮੀਰ ਬੈਠੇ ਹੁੰਦੇ ਨੇ, ਪਰਾਤਾਂ 'ਤੇ ਉਹ ਬਹਿ ਜਾਂਦੇ ਨੇ, ਗਰੀਬ ਵੀ ਸਾਰੇ ਮੈਨੂੰ ਉਵੇਂ ਨਜ਼ਰ ਆਉਂਦੇ ਪਏ ਨੇ, ਤਸਬੀਆਂ ਹੱਥ 'ਚ ਆਉਂਦੀਆਂ ਨੇ, ਪਿੱਛਾਂ ਦੀਵਾਰ ਨਾਲ ਲੱਗੇ ਹੁੰਦੇ। ਰੱਜ ਕੇ ਚੌਧਰੀ ਉੱਠਦਾ ਅਤੇ ਮੁੱਠ ਭਰੀ ਹੁੰਦੀ, ਪਿੱਛੇ ਆਖਦਾ ਜਾਂਦਾ ਆ ਬੱਚਿਆਂ ਨੂੰ ਦੇ ਛੱਡ, ਤੈਨੂੰ ਕੀ ਹੱਕ ਹਾਸਲ ਹੈ। ਜਿੰਨਾ ਵੇਚੇ ਨੇ ਉਹਨਾਂ ਤਾਂ ਰੋਜ਼ੇਦਾਰਾਂ ਵਾਸਤੇ ਵੇਚੇ, ਉੱਥੇ ਵੀ ਤੇਰਾ ਕਬਜ਼ਾ ਹੈ। ਤੈਨੂੰ ਤਾਂ ਇਹ ਵੀ ਨਹੀਂ ਪਤਾ ਮੇਰੇ ਗਵਾਂਢੀ ਨੇ ਰਾਤੀ ਰੋਜ਼ਾ ਕਾਹਦੇ ਨਾਲ ਰੱਖਿਆ, ਵਿਖਿਆ ਕਰਿਆ। ਬਾਜੀ, ਫੁੱਫੀ, ਮਾਸੀ, ਚਾਚਾ, ਤਾਇਆ, ਤੁਹਾਡੇ ਘਰ ਅੱਗ ਨਹੀਂ ਅੱਜ ਬੜੀ, ਉਹ ਤੈਨੂੰ ਦੱਸੇਗਾ, ਬਹੁਤ ਸ਼ਰਮ ਨਾ ਦੱਸੇ। ਸਾਡੇ ਘਰ ਆਟਾ ਹੀ ਪਾਉਂਦਾ, ਅਸਾਂ ਰੋਜ਼ਾ ਪਾਣੀ ਨਾ ਰੱਖਿਆ। ਫਿਰ ਅੱਲਾਹ ਦੀ ਜ਼ਾਤ ਫਰਮਾਇਆ ਰੋਜ਼ੇਦਾਰ ਦਾ ਅਜਰ ਕੀ? ਜੰਨਤ ਨਹੀਂ, ਜੰਨਤਾਂ ਦਾ ਮਾਲਕ ਹੈ ਅੱਲਾਹ ਫਰਮਾਇਆ, ਮੈਂ ਖੁਦ ਉਹਦਾ ਅਜਰ ਮੈਂ ਹਾਂ। ਜੇ ਰੋਜ਼ਾ ਰੱਖਿਆ ਨਾ ਉਹਦਾ ਸਵਾਬ, ਉਹਦੇ ਸਵਾਬ ਵਿੱਚ ਉਹਨੂੰ ਮੈਂ ਮਿਲ ਜਾਣਾ। ਮੇਰੇ ਆਕਾ ਨੇ ਫਰਮਾਇਆ ਜਿਹੜਾ ਬੰਦਾ ਕਿਸੇ ਰੋਜ਼ੇਦਾਰ ਨੂੰ ਰੋਜ਼ਾ ਖੁਲਾਉਂਦਾ ਹੈ ਉਹਨੂੰ ਵੀ ਉਹ ਸਵਾਬ ਮਿਲਦਾ ਹੈ ਜਿਹੜਾ ਰੋਜ਼ੇਦਾਰ ਨੂੰ ਮਿਲਦਾ। ਰੋਜ਼ੇਦਾਰ ਨੂੰ ਕੀ ਮਿਲਿਆ? ਅੱਲਾ, ਅਤੇ ਜੇ ਖੁਲਾਇਆ ਉਹਨੂੰ ਵੀ ਅੱਲਾ। ਮੇਰੇ ਆਕਾ ਨੇ ਫਰਮਾਇਆ ਕੋਈ ਰੋਜ਼ੇਦਾਰ ਇਸ ਵਜ੍ਹਾ ਤੋਂ ਨਾ ਕਿਸੇ ਕੋਲ ਨਾ ਖੋਲ੍ਹੇ ਕਿ ਵੀ ਮੇਰਾ ਸਵਾਬ ਉੱਧਰ ਚਲਾ ਜਾਣਾ। ਅੱਲਾ ਸਖੀ ਹੈ, ਉਹ ਆਪਣੇ ਖਜ਼ਾਨੇ 'ਚੋਂ ਦਿੰਦਾ ਹੈ, ਉਸ ਤੇਰੇ ਕੋਲ ਲੈ ਕੇ ਦੇਣਾ। ਖੁੱਲ੍ਹੇ ਦਿਲ ਨਾਲ ਖੁਲਾਇਆ ਕਰੋ ਰੋਜ਼ੇ, ਅੱਗੇ ਵੀ ਖੁਲਾਉਂਦੇ ਹੋ ਪਰ ਫਰਕ ਇਹ ਹੈ ਚੌਧਰੀਆਂ ਨੂੰ ਸੱਦ ਕੇ ਖੁਲਾਉਂਦੇ ਹੋ। ਇਸੇ ਤਰ੍ਹਾਂ ਇੱਕ ਬੰਦਾ ਉਸ ਮੈਨੂੰ ਵੀ ਬੁਲਾਇਆ, ਰੋਜ਼ਾ ਇਫਤਾਰ ਕਰਾਇਆ ਅਤੇ ਵੱਡੇ ਵੱਡੇ ਕੋਈ MP ਕੋਈ MNA ਕੋਈ ਪੁਲਿਸ ਦੇ ਵਡੇਰੇ ਬੰਦੇ ਤੋਂ ਮੇਰੇ ਕੋਲ ਆਣ ਖੜੋ ਕੇ ਅਤੇ ਫਖਰ ਨਾ ਇਹ ਦੱਸ ਰਿਹਾ ਜੀ ਉਹ ਫਲਾਣਾ MPA, ਉਹ ਫਲਾਣਾ SPA, ਜਿਹੜੇ ਜਿਹੜੇ ਹਨ ਉਹ ਗਿਣ ਕੇ ਦੱਸਣ ਲੱਗ। ਮੈਨੂੰ ਆਖਿਆ ਚੌਧਰੀ ਸਾਹਿਬ ਕੋਈ ਗਰੀਬ ਵੀ ਵਿਖਾਓ, ਬਿਲਕੁਲ ਮੈਂ ਉਹਦੇ ਮੂੰਹ 'ਤੇ ਗੱਲ ਆਖੀ ਹੈ। ਮੈਂ ਚੌਧਰੀ ਸਾਹਿਬ ਕੋਈ ਗਰੀਬ ਵੀ ਵਿਖਾ, ਜਿਤਨਾ ਜਿਤਨਾ ਤੇਲ ਸਾੜ ਕੇ ਆਏ ਨੇ ਇਹ ਤਾਂ ਘਰ ਵੀ ਖਾ ਲਵੇ। ਜਿਹੜੇ ਰੋਜ਼ਾ ਪਾਣੀ ਨਾ ਰੱਖਦੇ ਨੇ ਸਾਨੂੰ ਨਾ ਦਾ ਪਤਾ ਹੀ ਕੋਈ ਨਹੀਂ, ਇਹ ਸਾਡੀ ਨਾਅਹਲੀ, ਸਾਡੀ ਗਫਲਤ ਹੈ। ਖੁਦਾ ਪੁੱਛੇਗਾ ਸਾਨੂੰ, ਅੱਜ ਵਕਤ ਹੈ ਦੋਸਤੋ, ਉਹ ਕੰਮ ਅੱਜ ਕੰਮ ਫਿਤਰਾਨਾ ਹੀ ਦੇ ਛੱਡੋ, ਦਿਲ ਨਹੀਂ ਕਰਦਾ। ਜਿਹੜੇ ਨਾ ਬਾਂਦਰਾਂ ਦੇ ਸ਼ਿਕਾਰੀ, ਉਹ ਬਾਂਦਰਾਂ ਨੂੰ ਪਕੜਨ ਵਾਸਤੇ ਉਹਨਾਂ ਇੱਕ ਕੁੱਜੀ ਜੀ ਬਣਾਈ ਹੁੰਦੀ ਹੈ ਜਿਵੇਂ ਸੁਰਾਈ ਹੁੰਦੀ, ਉੱਥੇ ਜਾ ਕੇ ਉਸ ਜੰਗਲ ਵਿੱਚ ਉਸ ਕੁੱਜੀ ਵਿੱਚ ਉਹ ਛੋਲੇ ਪਾ ਛੱਡਦੇ ਨੇ, ਥੋੜ੍ਹੇ ਜਿਹੇ ਬਾਹਰ ਖਿਲਾਰ ਛੱਡਦੇ ਨੇ, ਆਪ ਛੁੱਪ ਕੇ ਬਹਿ ਜਾਂਦੇ ਨੇ। ਜਿਸ ਵਕਤ ਬਾਂਦਰ ਆਉਂਦਾ ਹੈ ਨਾ
ਉਹ ਬਾਹਰੋਂ ਥੋੜ੍ਹੇ ਥੋੜ੍ਹੇ ਖਾਂਦਾ ਹੈ ਅਤੇ ਜਦੋਂ ਉਹਦੀ ਨਜ਼ਰ ਪਾਉਂਦੀ ਨਾ ਤਾਂ ਬਹੁਤੇ ਤਾਂ ਉਹ ਪੈ ਜਾਂਦੇ ਉਹ ਛੱਡ ਦਿੰਦਾ ਅਤੇ ਉਹ ਕੁੱਜੀ ਦੇ ਵਿੱਚ ਹੱਥ ਪਾ ਜਾਂਦਾ ਮੁੱਠੀ ਭਰ ਲੈਂਦਾ ਹੁਣ ਮੁੱਠੀ ਬਾਹਰ ਕੱਢਦਾ ਤੋਂ ਨਿਕਲਦੀ ਨਹੀਂ ਅਤੇ ਮੁੱਠੀ ਉਹ ਖੋਲ੍ਹਦਾ ਨਹੀਂ ਫਿਰ ਚੀਖਦਾ ਉਸ ਮਦਾਰੇ ਨੂੰ ਇਹ ਸ਼ਿਕਾਰੀ ਨੂੰ ਪਤਾ ਲੱਗ ਜਾਂਦਾ ਕਿ ਹੁਣ ਇਹ ਕਾਬੂ ਆ ਗਿਆ ਉਹ ਆਣ ਕੇ ਉਹਦੇ ਗਲ 'ਤੇ ਰੱਸੀ ਪਾ ਲੈਂਦਾ ਅਤੇ ਉਹਦੀ ਮੁੱਠੀ 'ਤੇ ਸੋਟੀ ਮਾਰਦਾ ਇਹ ਹੁਣ ਮੁੱਠੀ ਖੋਲ੍ਹ ਦੇ ਫਿਰ ਉਹਦਾ ਕੀ ਅਸ਼ਰ ਹੁੰਦਾ ਗਲੀ ਗਲੀ ਨੱਚਦਾ ਡਾਂਗਾਂ ਖਾਂਦਾ ਮੁਫਾਦ ਉਹ ਮਦਾਰੀ ਉਠਾਉਂਦਾ ਤੂੰ ਵੀ ਉਹ ਬੰਦ ਉਹਨੇ ਜਿਹੜਾ ਮੁੱਠੀ ਬੰਦ ਕੀਤੀ ਬੈਠਾ ਹੈ ਮਲਕਲ ਮੌਤ ਆਣ ਕੇ ਤੇਰੀ ਮੁੱਠੀ ਖੋਲ੍ਹਣੀ ਜ਼ਕਾਤ ਨਹੀਂ ਦਿੰਦਾ ਤੂੰ ਫਿਤਰਾਨਾ ਨਹੀਂ ਦਿੰਦਾ ਤੂੰ ਖਰਾਇਤ ਕੀ ਕਰਨੀ ਉਹ ਫਿਤਰਾਨਾ ਤਾਂ ਗਰੀਬਾਂ ਦਾ ਹੱਕ ਹੈ ਕਿਆਮਤ ਵਾਲੇ ਦਿਨ ਗਰੀਬ ਪੇਸ਼ ਹੋ ਜਾਣਗੇ ਤੇਰੇ ਖਿਲਾਫ਼ ਮੇਰਾ ਹੱਕ ਆ ਇਸ ਰੱਖੀ ਰੱਖਿਆ ਉਹਨਾਂ ਦੇ ਬੱਚਿਆਂ ਦੀ ਰੋਵਣ ਦੀ ਆਵਾਜ਼ ਨਹੀਂ ਆਉਂਦੀ ਤੈਨੂੰ ਤੇਰੇ ਕੰਨੀ ਪਿਆ ਡੋਰ ਹੈ ਹਰ ਪਾਸੇ ਮੌਤ ਦਾ ਸ਼ੋਰ ਹੈ ਉਹ ਤੂੰ ਉਂਝ ਬਹਿਰਾ ਹੋ ਗਿਆ ਤੈਨੂੰ ਗਰੀਬਾਂ ਦੀਆਂ ਚੀਖਾਂ ਸੁਣਦੀ ਟੀ ਵੀ 'ਤੇ ਤਬਸਰਾ ਕਰ ਸਕਦੇ ਨੇ ਕਿਸੇ ਦੇ ਉੱਤੇ ਹਮਲਾ ਕਰ ਸਕਦੇ ਨੇ ਫਲਾਣੇ ਨੇ ਇੰਜ ਕੀਤਾ ਫਲਾਣੇ ਨੇ ਇੰਜ ਕੀਤਾ ਲੇਕਿਨ ਕੋਈ ਬੰਦਾ ਅਮਲ ਕਰਨ ਵਾਸਤੇ ਤਿਆਰ ਨਹੀਂ ਜਿੰਨਾ ਕੀਤਾ ਉਹ ਆਪੇ ਉਹਨਾਂ ਨੂੰ ਪੁੱਛ ਹੋਵੇ ਤੁਸਾਂ ਕੀ ਕੀਤਾ ਆਪ ਤਾਂ ਵੇਖੋ ਨਾ ਜਿਹੜੇ ਤੁਸੀਂ ਇੱਥੇ ਬੈਠੇ ਹੋ ਤੁਸੀਂ ਸਿਆਸੀ ਲੋਕਾਂ ਦਾ ਧਿਆਨ ਨਾ ਕਰੋ ਉਹਨਾਂ ਦੇ ਅਮਲ ਉਹਨਾਂ ਦੇ ਨਾਲ ਉਹਨਾਂ ਨੂੰ ਪੁੱਛ ਆਪਣੀ ਹੋਣੀ ਸਾਨੂੰ ਪੁੱਛ ਆਪਣੀ ਹੋਣੀ ਜਿੰਨਾ ਦੇਣਾ ਨਾ ਫਿਤਰਾਨਾ ਉਹ ਪਹਿਲੇ ਰੋਜ਼ੇ ਦੇ ਦਿਓ ਤਾਂ ਕਿਤਨਾ ਅੱਛਾ ਹੋਵੇ ਅਸਾਂ ਇਹ ਸੁਣਿਆ ਹੈ ਵੀ ਈਦ ਵਾਲੇ ਦਿਨ ਦੇਣਾ ਇਹ ਤਾਂ ਬਿੱਲ ਦੀ ਆਖਰੀ ਤਰੀਕ ਹੈ ਬਿਜਲੀ ਦਾ ਬਿੱਲ ਹੁੰਦਾ ਨਾ ਇੱਕ ਉਹਦੀ ਤਰੀਕ ਆਖਰੀ ਹੁੰਦੀ ਹੈ ਅਤੇ ਉਸ ਤੋਂ ਜੇ ਪਹਿਲੇ ਦਿਓ ਤਾਂ ਉਹ ਜਮ੍ਹਾਂ ਨਹੀਂ ਹੋ ਜਾਂਦਾ ਹੋ ਜਾਂਦਾ ਈਦ ਵਾਲੇ ਦਿਨ ਦੇਵੇਗਾ ਆਪ ਹੀ ਸੋਚ ਉਹ ਕੱਪੜੇ ਕਿੱਥੋਂ ਲਵੇਗਾ ਈਦ ਨੂੰ ਦੁਕਾਨਾਂ ਬੰਦ ਨਹੀਂ ਹੁੰਦੀਆਂ ਉਹ ਸਿਲਾਈ ਕਿੱਥੋਂ ਕਰਾਵੇਗਾ ਦਰਜੀ ਤਾਂ ਪਹਿਲੇ 8-10 ਦਿਨ ਕਹਿ ਦਿੰਦੇ ਨੇ ਵੀ ਸਾਡੇ ਕੋਲ ਹੁਣ ਗੁੰਜਾਇਸ਼ ਕੋਈ ਨਹੀਂ ਆਪਣੇ ਬੱਚਿਆਂ ਦੇ ਤੋਂ ਸਿਵਾ ਲੈ ਆਪਣੀ ਬੇਗਮ ਦੇ ਸਿਲਾ ਲੈ ਮਾਂ ਦੇ ਭਾਵੇਂ ਸਿਲਾਏ ਨੇ ਅਤੇ ਭਾਵੇਂ ਨਹੀਂ ਬੇਗਮ ਦੇ ਸਿਲਾ ਲੈ ਪੁੱਤਰ ਦੇ ਸਿਵਾ ਲੈ ਨੇ ਬਾਪ ਦੀ ਖੈਰ ਇਹਦਾ ਦਾਰੂ ਹੈ ਇਹ ਵੀ ਇਵੇਂ ਕਰਦਾ ਹੁੰਦਾ ਇਹ ਤੇਰੇ ਨਾਲ ਪਿਆਰ ਜ਼ਿਆਦਾ ਕਰਦਾ ਆਪਣੇ ਪਿਓ ਦਾ ਖਿਆਲ ਘੱਟ ਕਰਦਾ ਮੇਰੇ ਆਕਾ ਨੇ ਫਰਮਾਇਆ ਜਿਹਨੇ ਵੇਖਣਾ ਹੋਵੇ ਮੇਰਾ ਖੁਦਾ ਰਾਜ਼ੀ ਹੈ ਕਿ ਨਿਰਾਜ਼ ਹੈ ਉਹ ਆਪਣੇ ਬਾਪ ਨੂੰ ਵੇਖ ਲਵੇ ਅਗਰ ਬਾਪ ਰਾਜ਼ੀ ਤਾਂ ਤੂੰ ਕਸਮ ਉਠਾ ਸਕਣਾ ਕਿ ਮੇਰਾ ਅੱਲਾ ਮੇਰੇ 'ਤੇ ਰਾਜ਼ੀ ਵੁਜ਼ੂ ਕਰਨ ਲੱਗਦਾ ਇਹਨੂੰ ਸ਼ੱਕ ਪੈ ਜਾਵੇ ਕਿ ਪਾਣੀ ਹਲਕ ਚਲਾ ਗਿਆ ਥੁੱਕਾਂ ਸੁੱਟੇਗਾ ਜਿੱਤਣ ਤੈਨੂੰ ਤਸੱਲੀ ਨਾ ਹੋ ਜਾਵੇਗੀ ਨਾ ਥੁੱਕਾਂ ਸੱਟਦਾ ਰਹੇ ਇਹਨੂੰ ਇਹ ਪਤਾ ਹੈ ਕਿ ਅੱਲਾ ਤਾਂ ਵੇਖਦਾ ਰਹੇ ਜੇ ਲੁੱਕ ਕੇ ਪੀਣਾ ਚਾਹਵੇ ਰੋਜ਼ੇਦਾਰ ਕਿਹੜਾ ਬੰਦਾ ਜਿਹੜਾ ਉਹਦੇ ਨਾਲ ਹੁੰਦਾ ਅੰਦਰ ਵੜ ਕੇ ਅਤੇ ਰੱਜ ਕੇ ਪੀ ਲੈ ਨਹੀਂ ਇਹਨੂੰ ਇਹ ਯਕੀਨ ਹੈ ਅੱਲਾ ਵੇਖਦਾ ਰੋਟੀ ਖਾਣਾ ਚਾਹਵੇ ਲੁੱਕ ਕੇ ਖਾ ਸਕਦਾ ਹੈ ਪਰ ਇਹਨੂੰ ਪਤਾ ਹੈ ਅੱਲਾ ਵੇਖਦਾ ਰੋਟੀ ਅੱਲਾ ਵੇਖਦਾ ਹੈ ਪਾਣੀ ਅੱਲਾ ਵੇਖਦਾ ਹੈ ਜਦੋਂ ਦੁੱਧ 'ਚ ਪਾਣੀ ਪਾਉਣਾ ਹੈ ਤਾਂ ਫਿਰ ਅੱਲਾ ਨਹੀਂ ਵੇਖਦਾ ਜਦੋਂ ਕਿਸੇ ਚੀਜ਼ 'ਚ ਮਿਲਾਵਟ ਕਰਨਾ ਹੈ ਫਿਰ ਖੁਦਾ ਨਹੀਂ ਵੇਖਦਾ
ਇਹ ਤੇਰੀ ਮਰਜ਼ੀ ਦੀ ਗੱਲ ਹੈ। ਅੱਲਾ ਤਾਂ ਉਹ ਵੀ ਵੇਖਦਾ ਪਿਆ ਜਿਹੜੇ ਤੇਰੇ ਦਿਲ 'ਚ ਦਲੀਲ ਆਉਂਦੀ ਹੈ ਨਾ, ਅੱਲਾ ਉਹ ਵੀ ਵੇਖਦਾ। ਅੱਗੇ ਨਮਾਜ਼ਾਂ ਜਮਾਤ ਨਾਲ ਪੜ੍ਹਦਾ, ਹੁਣ ਰੋਜ਼ੇ ਆ, ਰੋਜ਼ਾ ਰੱਖਣ ਲੱਗਿਆ ਇਤਨਾ ਖਾ ਲਿਆ, ਇਤਨਾ ਖਾ ਲਿਆ, ਉਹ ਫਾਇਦੇ 'ਚ ਵੀ ਗਿਆ ਜਿਹਨਾਂ ਦੇ ਨਾਲ ਨਫਸ ਨੂੰ ਕਮਜ਼ੋਰ ਕਰਨਾ ਨਾ, ਉਹ ਫਾਇਦਾ ਵੀ ਗਿਆ। ਅੱਲਾ ਦੀ ਜ਼ਾਤ ਨੇ ਜਦੋਂ ਹਰ ਚੀਜ਼ ਬਣਾਈ ਅਤੇ ਫਰਮਾਇਆ ਅਲਸਤੋ ਬੇ ਰੱਬਿਕੁਮ, ਕਿਹਾ ਮੈਂ ਤੁਹਾਡਾ ਰੱਬ ਨਹੀਂ, ਹਰ ਚੀਜ਼ ਨੇ ਆਖਿਆ ਬਲਾ, ਹਾਂ ਤੂੰ ਸਾਡਾ ਰੱਬ ਹੈ। ਲੇਕਿਨ ਨਫਸ ਨੇ ਕੀ ਆਖਿਆ? ਇਸ ਆਖਿਆ ਆਨਾ ਆਨਾ ਵਾਹਨਤਾ ਅੰਤਾ, ਮੈਂ ਅਤੇ ਤੂੰ ਤੂੰ, ਕੋਈ ਰੱਬ ਨਹੀਂ ਤੂੰ ਮੇਰਾ। ਇਹ ਅੱਲਾ ਦੇ ਸਾਹਮਣੇ ਆਕੜ ਗਏ। ਫਿਰ ਅੱਲਾ ਦੀ ਜ਼ਾਤ ਇਹਨੂੰ ਹਜ਼ਾਰ ਸਾਲ ਅੱਗ ਵਿੱਚ ਸੱਟਿਆ, ਹਜ਼ਾਰ ਸਾਲ ਦੇ ਬਾਅਦ ਕੱਢ ਕੇ ਪੁੱਛਿਆ ਅਲਸਤੋ ਬਿਰੱਬਿਕ, ਇਹਦਾ ਉਹ ਜਵਾਬ। ਫਿਰ ਅੱਲਾ ਦੀ ਜ਼ਾਤ ਨੇ ਇਹਨੂੰ ਹਜ਼ਾਰ ਸਾਲ ਇਹ ਸਰਦੀ ਦਾ ਅਜ਼ਾਬ ਦਿੱਤਾ, ਜਿਵੇਂ ਫਰਿੱਜ 'ਚ ਬੰਦ ਕਰ ਦਿੱਤਾ। ਹਜ਼ਾਰ ਸਾਲ ਦੇ ਬਾਅਦ ਕੱਢ ਕੇ ਫਿਰ ਫਰਮਾਇਆ ਅਲਸਤੋ ਬਿਰੱਬਿਕ, ਇਸ ਫਿਰ ਉਹ ਜਵਾਬ। ਫਿਰ ਅੱਲਾ ਤਾਲਾ ਨੇ ਇਹਨੂੰ ਭੁੱਖ ਅਤੇ ਪਿਆਸ ਦੀ ਸਜ਼ਾ ਦਿੱਤੀ, ਹਜ਼ਾਰ ਸਾਲ। ਹਜ਼ਾਰ ਸਾਲ ਪਿੱਛੋਂ ਖੁਦਾ ਨੇ ਪੁੱਛਿਆ ਅਲਸਤੋ ਬਿਰੱਬਿਕੁਮ, ਹੌਲੀ ਜਿਹਾ ਆਉਂਦਾ ਬਲਾ, ਹਾਂ ਤੂੰ ਮੇਰਾ ਰੱਬ ਹੈ। ਐ ਮੇਰਾ ਮਹਿਬੂਬ, ਇੱਕ ਦੁਸ਼ਮਣ ਮੈਂ ਕੈਦ ਕਰ ਛੱਡਿਆ, ਇੱਕ ਦੁਸ਼ਮਣ ਦਾ ਮੈਂ ਇਲਾਜ ਦੱਸਦਾ ਪਿਆ। ਇਹ ਜਿਤਨਾ ਭੁੱਖ ਅਤੇ ਪਿਆਸ ਨੂੰ ਮੰਨਦਾ ਹੈ ਨਾ, ਉਤਨਾ ਕਿਸੇ ਸਜ਼ਾ ਨੂੰ ਨਹੀਂ ਮੰਨਦਾ। ਹੁਣ ਖਾਵਣ ਲੱਗਿਆ, ਤੂੰ ਦੋ ਰੋਟੀਆਂ ਖਾਣੀਆਂ ਅਤੇ ਚਾਰ ਵੀ ਖਾ ਜਾਵੇਂਗਾ ਤਾਂ ਫਿਰ ਕੰਮ ਤਾਂ ਹੋ ਰਿਹਾ। ਕਈ ਬੰਦੇ ਉਹ ਵੀ ਹੈ, ਮੈਂ ਵੀ ਵੇਖੇ ਨੇ, ਉਹ ਖਾਲੀ ਪੇਟ ਰੋਜ਼ਾ ਰੱਖ ਲੈਂਦੇ, ਉਹ ਵੀ ਨਿਭਾ ਲੈਂਦੇ। ਜਦੋਂ ਰੋਜ਼ਾ ਰੱਖ ਕੇ ਨਫਲ ਪੜ੍ਹਦਾ ਰਵੇਗਾ, ਕੁਰਾਨ ਪੜ੍ਹੇਗਾ, ਚੰਗੀਆਂ ਗੱਲਾਂ ਕਰੇਗਾ, ਇਹ ਤੰਗ ਕਰੇਗਾ ਹੀ ਨਹੀਂ। ਜਦੋਂ ਗੁਨਾਹ ਕਰੇਗਾ, ਭਾਵੇਂ ਜਿਤਨਾ ਰੱਜਿਆ ਹੋਣ, ਤਾਂ ਫਿਰ ਇਹ ਤੰਗ ਕਰੇਗਾ। ਤੈਨੂੰ ਮਹਿਸੂਸ ਹੋ ਜਾਵੇਗਾ ਅੱਜ ਰੋਜ਼ਾ ਤੰਗ ਪਿਆ ਕਰਦਾ। ਰੋਜ਼ਾ ਆਉਂਦਾ ਮੈਨੂੰ ਕਿਤੇ ਫਸਾ ਲਿਆ, ਨਾ ਸਵਾਬ ਨਾ ਇਹਨੂੰ ਕੋਈ ਅਜਰ, ਇਵੇਂ ਖੋਤੇ ਤਰ੍ਹਾਂ ਮੂੰਹ ਬੰਨੇ ਫਿਰਦਾ। ਮੇਰੇ ਨਬੀ ਨੇ ਫਰਮਾਇਆ ਰੋਜ਼ਾ ਖੋਲ੍ਹਣ ਲੱਗਿਆਂ ਇੱਕ ਦੁਆ ਕਬੂਲ ਹੁੰਦੀ। ਹੁਣ ਤਜਰਬਾ ਕਰਦਾ ਰਹਿੰਦੇ, ਨਬੀ ਦਾ ਕਲਾਮ ਤਾਂ ਸੱਚਾ ਹੈ ਨਾ। ਅਗਰ ਤੇਰੀ ਦੁਆ ਕਬੂਲ ਨਹੀਂ ਹੁੰਦੀ ਤਾਂ ਤੇਰੇ ਰੋਜ਼ੇ ਵਿੱਚ ਸ਼ੱਕ ਹੈ। ਰੋਜ਼ਾ ਤਾਂ ਤੂੰ 7 ਵਜੇ ਹੀ ਖੋਲ੍ਹ ਲਿਆ ਆ, ਬਲਕਿ ਤੋੜ ਛੱਡਿਆ ਜੀ। ਨਬੀ ਕਰੀਮ ਦੀ ਸੋਹਬਤ ਵਿੱਚ ਦੋ ਔਰਤਾਂ ਨੂੰ ਲੈ ਕੇ ਆਏ, ਯਾ ਰਸੂਲ ਅੱਲਾ, ਇਹਨਾਂ ਰੋਜ਼ਾ ਰੱਖਿਆ ਹਾ ਅਤੇ ਇਹ ਤਾਂ ਮਰਨ ਦੇ ਕਰੀਬ ਹੋ ਗਈਆਂ ਨੇ, ਇਹਨਾਂ ਦਾ ਰੋਜ਼ਾ ਤੁੜਾ ਛੱਡੀਏ? ਆਪ ਨੇ ਫਰਮਾਇਆ ਇਹਨਾਂ ਤਾਂ ਤਾਜ਼ਾ ਤਾਜ਼ਾ ਗੋਸ਼ਤ ਖਾਧਾ ਹੈ। ਨਬੀ ਕਰੀਮ ਫਰਮਾਉਂਦੇ ਨੇ ਗਿਲਾ ਕਰਨਾ ਇੰਜੇ ਜਿਵੇਂ ਆਪਣੇ ਭਾਈ ਮੁਰਦਾਰ ਦਾ ਗੋਸ਼ਤ ਖਾਣਾ। ਉਹਨਾਂ ਆਖਿਆ ਨਹੀਂ ਜੀ, ਇਹਨਾਂ ਤਾਂ ਰੋਜ਼ਾ ਗੋਸ਼ਤ ਨਾਲ ਰੱਖੇ ਨਹੀਂ। ਆਪ ਨੇ ਉਲਟੀ ਕਰਾਈ ਅਤੇ ਉਹਨਾਂ ਦੇ ਅੰਦਰੋਂ ਗੋਸ਼ਤ ਦੇ ਬੋਟੀਆਂ ਨਿਕਲੀਆਂ। ਉਹ ਹੈਰਾਨ ਹੋ ਗਏ, ਹਜ਼ੂਰ ਨੇ ਫਰਮਾਇਆ ਗਿਲਾ ਕਰਦੀਆਂ ਨੇ ਬਹਿ ਕੇ। ਰੋਜ਼ਾ ਦੋਜ਼ਖ ਤੋਂ ਢਾਲ ਹੈ, ਬਸ਼ਰਤੇ ਕਿ ਇਹਨੂੰ ਗਿਲਾ ਚੁਗਲੀ ਸੁਰਾਖ ਨਾ ਕਰ ਦੇ। ਆਪ ਹੀ ਰੋਜ਼ਾ ਰੱਖੇ, ਆਪ ਹੀ ਸੁਰਾਖ ਕਰਦਾ ਵਾ। ਜਿਵੇਂ ਤੈਨੂੰ ਭੁੱਖ ਅਤੇ ਪਿਆਸ ਲੱਗੀ ਹੋਈ ਹੈ, ਅਹਿਸਾਸ ਕਰ। ਗਰੀਬ ਹਮੇਸ਼ਾ ਜ਼ਿੰਦਗੀ ਇੰਝ ਗੁਜ਼ਾਰਦਾ ਹੈ। ਸੁਬਹ ਰੋਜ਼ਾ ਰੱਖਿਆ ਹੈ ਨਾ, ਅਤੇ 10 ਵਜੇ ਸੋਚਣ ਲੱਗ ਪਾਉਂਦਾ ਅੱਜ ਮੈਂ ਸਮੋਸੇ ਵੀ ਲੈਣੇ, ਪਕੌੜੇ ਵੀ ਲੈਣੇ, ਇਹ ਤਾਂ ਨਾ ਅੱਗੇ ਨਹੀਂ ਖਾਂਦਾ ਹਾਂ। ਰੋਜ਼ਿਆਂ ਤੋਂ ਪਾਲੂ
ਕੋਈ ਵਿੱਚ ਬੈਠਾ ਤਾਂ ਸੋਚ ਲਵਿਆ, ਸਮੋਸੇ ਪਕੌੜੇ ਗੋਸ਼ਤ ਫਰੂਟ ਗਰੀਬ ਕੀ ਲੱਗਦਾ, ਤੇਰਾ ਦਿਲ ਕਰਦਾ ਅਤੇ ਗਰੀਬ ਦਾ ਨਹੀਂ ਕਰਦਾ। ਇਮਾਮ ਗਜ਼ਾਲੀ ਰਹਿਮਤੁੱਲਾਹ ਅਲੈਹ ਫਰਮਾਉਂਦੇ ਨੇ, ਜੇ ਤੂੰ ਗੋਸ਼ਤ ਲਵੇ ਨਾ, ਆਪਣੇ ਗਵਾਢੀਆਂ ਵਾਸਤੇ ਵੀ ਉਤਨਾ ਗੋਸ਼ਤ ਲੈ ਲਾ। ਅਗਰ ਇਹ ਤੌਫੀਕ ਨਹੀਂ ਜਾਂ ਤੇਰਾ ਨਫਸ ਨਹੀਂ ਮੰਨਦਾ, ਫਿਰ ਗੋਸ਼ਤ 'ਚ ਪਾਣੀ ਜ਼ਿਆਦਾ ਪਾ ਲਵੇ, ਗਵਾਢੀਆਂ ਲੈ ਸ਼ੋਰਬਾ ਹੀ ਗੱਲ ਛੱਡ। ਅਤੇ ਜੇ ਇਹ ਵੀ ਨਹੀਂ ਕਰ ਸਕਦਾ, ਫਿਰ ਲੁਕਾ ਕੇ ਲਿਜਾਵੇਂ, ਕੋਈ ਗਰੀਬ ਵੇਖ ਨਾ ਲਵੇ। ਦਿਲ ਤਾਂ ਸਾਰਿਆਂ ਦੇ ਕਰਦਾ, ਜੇ ਫਰੂਟ ਲਿਜਾਵੇਂ ਬੱਚਿਆਂ ਵਾਸਤੇ, ਕਈਆਂ ਯਤੀਮਾਂ ਵਾਸਤੇ ਵੀ ਲੈ ਜਾਏ, ਇੱਕ ਅੱਧੇ ਘਰ ਵਾਸਤੇ ਜਾਂ ਗਰੀਬ ਵਾਸਤੇ। ਅਤੇ ਜੇ ਐਸਾ ਨਹੀਂ ਕਰ ਸਕਦਾ, ਤੈਨੂੰ ਨਫਸ ਇਜਾਜ਼ਤ ਨਹੀਂ ਦਿੰਦਾ, ਜਾਂ ਜੇ ਵੀ ਇਜਾਜ਼ਤ ਨਹੀਂ ਦਿੰਦੀ, ਫਿਰ ਆਪਣਿਆਂ ਬੱਚਿਆਂ ਨੂੰ ਫਰੂਟ ਪਕੜਾ ਕੇ ਗਲੀ ਵਿੱਚ ਨਾ ਭੇਜੀ, ਅੰਦਰ ਬਿਠਾ ਕੇ ਖਵਾ। ਕੋਈ ਯਤੀਮ ਬੱਚਾ ਵੇਖ ਕੇ ਰੋਵੇਗਾ, ਕੋਈ ਗਰੀਬ ਬੱਚਾ ਆਪਣੀ ਮਾਂ ਨੂੰ ਜਾ ਕੇ ਤੰਗ ਕਰੇਗਾ। ਬੱਚੇ ਨੂੰ ਕੀ ਪਤਾ ਹੁੰਦਾ ਸਾਡੇ ਘਰ ਹੈ ਕਿ ਨਹੀਂ, ਕਿਤਨੇ ਮਜ਼ਦੂਰ ਨੇ ਉਹ ਵਿਚਾਰੇ, ਕਮਾਈ ਕਰ ਕਰਕੇ ਆਪਣੇ ਬੱਚਿਆਂ ਦੀ ਪੂਰੀ ਤਰ੍ਹਾਂ ਪਰਵਰਿਸ਼ ਨਹੀਂ ਕਰ ਸਕਦੇ, ਉਹਨਾਂ ਨੂੰ ਤਲੀਮ ਨਹੀਂ ਦਿਵਾ ਸਕਦੇ। ਜੇ ਚੌਧਰੀ ਸਾਹਿਬ ਨੇ ਬੱਚੇ ਦੀ ਸ਼ਾਦੀ ਕਰਨੀ ਹੁੰਦੀ ਹੈ ਤਾਂ ਇਹ ਫਿਰ ਪੁੱਛਦਾ ਬੱਚੀ ਕਿੰਨਾ ਪੜ੍ਹੀ ਗਈ, ਉਹ ਗਰੀਬ ਅਗਵਾਂ ਦਾ ਜੀ ਸਿਰਫ ਕੁਰਾਨ ਪੜ੍ਹੀ ਗਈ, ਕੁਰਾਨ ਸਿਰਫ ਹੈ, ਸਾਰੇ ਇਲਮ ਕੁਰਾਨ ਵਿੱਚੋਂ ਨਿਕਲਿਆ। ਬੀਬੀ ਫਾਤਿਮਾ ਤਾਂ ਜ਼ਿਆਦਾ ਕਿੰਨਾ ਪੜ੍ਹੀਆਂ ਹੀ, ਪੰਜ ਤਾਂ ਨਵਾਂ ਪਾਕ ਦੇ ਮੰਨਣ ਵਾਲੇ ਹੋ, ਨਬੀ ਕਰੀਮ ਦੀ ਸਾਹਿਬਜ਼ਾਦੀ ਹੈ, ਕਿਤਨਾ ਪੜ੍ਹੀ ਗਈ ਸੀ। ਕੁਰਾਨ ਨਮਾਜ਼, ਮੇਰੇ ਆਕਾ ਨੇ ਫਰਮਾਇਆ ਨੇਕ ਬੀਵੀ ਦੁਨੀਆਂ ਵਿੱਚ ਜੰਨਤ ਹੈ। ਕੋਈ ਬੰਦਾ ਵੀ ਆਪਣੇ ਪੁੱਤਰ ਵਾਸਤੇ ਜੰਨਤ ਲੈਣੀ ਪਸੰਦ ਨਹੀਂ ਕਰਦਾ, ਦੋਜ਼ਖ ਦਾ ਫਰਿਸ਼ਤਾ ਲਿਆਵੇਗਾ। ਕਿਹੜੇ ਕਿਹੜੇ ਉਸ ਨਹੁੰ ਰੱਖੇ ਹੋਏ ਨੇ, ਉੱਤੇ ਉਵੇਂ ਖੂਨ ਲੱਗਾ ਹੈ ਜਿਵੇਂ ਮੁਰਦਾਰ ਖਾ ਕੇ ਆਈਏ ਅਤੇ ਮੂੰਹ 'ਤੇ ਵੀ ਲੱਗਾ ਹੈ। ਜਿਹੜੀ ਬੱਚੀ ਕੁਰਾਨ ਪੜ੍ਹੀ ਉਹ ਕਿਤਨੇ ਹਈਆ ਨਾ ਬਹਿੰਦੀ, ਉਹਨਾਂ ਦੇ ਘਰ ਕੋਈ ਮਹਿਮਾਨ ਵੀ ਆ ਜਾਵੇ ਮਜਬੂਰੀ ਹੈ, ਪਾਣੀ ਪੂਣੀ ਦੇਣਾ ਪਾਉਂਦਾ ਹੈ, ਲੇਕਿਨ ਤੈਨੂੰ ਪਤਾ ਲੱਗ ਜਾਵੇਗਾ ਤਲੀਮ ਦਾ, ਬਰਤਨ ਧੋਵੇਗੀ ਸੱਜੇ ਹੱਥ ਨਾਲ ਦੇਵੇਗੀ, ਹਈਆ ਦਾ ਪਤਾ ਲੱਗ ਜਾਵੇ। ਜਾਂ ਸੱਸ ਦਾ ਨਹੀਂ ਸੌ ਅਦਬ ਕਰਨਾ, ਸਹੁਰੇ ਦਾ ਨਹੀਂ ਕਰਨਾ, ਖਾਮਨ ਦਾ ਨਹੀਂ ਕਰਨਾ, ਉਸ ਐਮਏ ਤਲੀਮ ਨੂੰ ਕੀ ਕਰਨਾ ਤੂੰ, ਉਹ ਕਿਹੜੀ ਕਿਤਾਬ ਹੈ ਜਿਹਦੇ ਕਰਫ ਦੀਆਂ 10 ਨੇਕੀਆਂ। ਉਸੇ ਲੜਕੀ ਖੋਲਣਾ ਰੋਜ਼ਿਆਂ 'ਚ ਜਿਹੜੀ ਸਿਰਫ ਕੁਰਾਨ ਪੜ੍ਹੇਗੀ, ਉਹ ਕਿਹੜੀ ਕਿਤਾਬ ਹੈ ਜਿਸ ਜਗ੍ਹਾ 'ਤੇ ਪੜ੍ਹੀ ਜਾਵੇ ਉੱਥੇ ਰਹਿਮਤ ਦੀ ਬਾਰਿਸ਼ ਹੁੰਦੀ। ਕਈ ਬੱਚੇ ਕਈ ਮੇਰੇ ਭਾਈ ਪੜ੍ਹੇ ਹੋਏ ਨੇ ਲੇਕਿਨ ਖੋਲ੍ਹਦੇ ਨਹੀਂ, ਰੋਜ਼ਿਆਂ 'ਚ ਹੁਣ ਖੋਲ੍ਹਿਆ ਹੈ ਨਾ, ਅੱਗੇ ਪਿੱਛੇ ਵੀ ਖੋਲ੍ਹਿਆ ਕਰੋ, ਮੁੱਕ ਜਾਣਿਆ ਇਹ ਕੰਮ ਨਹੀਂ ਉਹ ਮੁੱਕਣੇ। ਬੁੱਲੇ ਸ਼ਾਹ ਫਰਮਾਉਂਦੇ ਨੇ ਕੰਮ ਮੁੱਕ ਜਾਣੇ, ਤੂੰ ਮੁੱਕ ਜਾਣਾ ਕੰਮ ਤਾਂ ਮੁੱਕਣੇ ਨਹੀਂ। ਕੁਰਾਨ ਪੜ੍ਹਿਆ ਕਰੋ, ਬੀਵੀ ਨੂੰ ਆਖਿਆ ਕਰੋ ਪੜ੍ਹ, ਜੇ ਪੜ੍ਹੀ ਹੋਈ ਹੈ ਤਾਂ, ਨਹੀਂ ਤਾਂ ਨਮਾਜ਼ ਤਾਂ ਪੜ੍ਹਾਈ ਕਰੋ ਪਿਆਰ ਨਾਲ, ਡਾਂਗ ਨਾਲ ਨਹੀਂ। ਮੇਰੇ ਆਕਾ ਨੇ ਫਰਮਾਇਆ ਬੀਵੀਆਂ ਨਾਲ ਅੱਛਾ ਸਲੂਕ ਕਰੋ, ਭਾਵੇਂ ਨਮਾਜ਼ ਹੀ ਹੈ ਨਾ, ਮੁਹੱਬਤ ਅਤੇ ਪਿਆਰ ਨਾਲ ਨਵਾਬ। ਇੱਕ ਬਜ਼ੁਰਗ ਆ, ਉਹ ਆਪਣੀ ਬੀਵੀ ਨੂੰ ਰੋਜ਼ ਆਖਿਆ ਕਰੇ ਨਮਾਜ਼ ਪੜ੍ਹ, ਉਹ ਅੱਗੋਂ ਬਹਾਨੇ ਬਣਾ ਛੱਡੇ ਕਰੇ, ਬੇਨਮਾਜ਼ ਦੇ ਬਹਾਨੇ ਮਸ਼ਹੂਰ ਨੇ, ਬੇਨਮਾਜ਼ਾ ਕਰੇ ਬਹਾਨੇ, ਬੇ ਦਿਲਾਂ ਦੇ ਅੱਲਾ ਜਾਣੇ ਮੇਰੇ ਕੱਪੜੇ ਪਲੀਤ ਨੇ,
तेरा दिल पलीत है। कई नमाजी ने गोए का डंगरों का काम करते ने बेचारे मजबूर हो जाते हैं, जड़ा दोफ गया दोफ लिया, लेकिन नमाज पढ़ते हैं। तेरा बहाना बन गया, मेरे कपड़े नहीं ठीक, तेरा दिल नहीं ठीक। नमाज आके करे वो बहाना ला जाएगा। एक दिन रोटियां पकाउंदी पी आई, वो बुजुर्ग उनके कोल बह गए, उनका हाथ पकड़ के ना ते अग दे विच पा छड़े, उनका हाथ सड़ गया। वो बड़ी चीखी बड़ी रोई, महल्ले वाले लोग इकट्ठे हो, की होया बेटी की होया, हाँ मेरा इन्हें हाथ साड़ छड़े। वो बुजुर्ग कोल बैठा सी जा, उन्हें बुजुर्ग नु आख्या, बुजुर्गा तू बेचारी का हाथ साड़ छड़े। बुजुर्ग आंदा मेरी बीवी मैनू इहदा एहसास है, अल्लाह की जात फरमाते पे ने बेनमाज दोज़ख जाना। मैं इनू कितनी बारी आख्या, मैं समझा इनू अग कुछ नहीं आखेगी, इंदे कोल तो ये अग बर्दाश्त नहीं होगी। वो अग किवें बर्दाश्त होगी जिंदा बालण इंसान ते पत्थर, इस अग च पत्थर डिग पवे तो बुझ जाती, उनका बालण ही बंदे ते पत्थर। औरत भी समझ गए उद पिछों नमाजी बन गए, हिकमत आती। पुत्र नमाज ना पढ़े आखे तेरे ना लगे, तू बीवी आना इनू अज रोटी ना दे, जे माँ दे आखे ना लगे तो वो आँगी मेरे घरों निकल जा। अल्लाह दे कदों आखे लगने अस, अल्लाह कदे साड़ी रोजी बंद की? अल्लाह ने सानू अपनी जमीन तो थले उतार दिता, केडे होंगे हौसले, उनका ना प्यार करो। वो साढ़े नाल प्यार करता है, हक साडा बनता है कि अल्लाह नाल प्यार करी, वल नहीं आता नकल ही कर चल। अल्लाह ता भी कबूल कर लवे। एक बुत परस्ता, वो बुत दे अगे सजदे पिया, बुतां दे नां रखे होंदे ने, उस बुत का ना हा सनम, ये पुकारदा पुकारदा सौ गया, या सनम या सनम या सनम। निंदर की हालत इंदे मुँह चू निकलन लग पिया, या समद समद। अल्लाह का नाम, अल्लाह की जात अर्श अजीम ते उत्थे पुकारदी पी है, जी मेरा बंदा महाजन, जी मेरा बंदा महाजन। एक फरिश्ते दे कन्ना ते आवाज गई, फरिश्ते ने अल्लाह को पूछा, या अल्लाह इस वक्त सारी दुनिया सुती हुई, ये केड़ा खुश नसीब बंदा है जेड़ा तेनू याद पे करता है, तेरा वादा है कि मैं उन्हों याद करना जेड़ा मैनू करे। फज़कुरूनी अज़्कुरकुम, ये बंदा तो मैंने दिखा। अल्लाह की जात ने उन्होंने एड्रेस दसिया, फरिश्ता उस वक्त पहुँच गया। अगह आया तो की वेखद कि वह बंदा बुत दे अगे सजदा पे, फरिश्ता अल्लाह के अर्ज करता, या अल्लाह तू तो गैब जानना है, गैबा का मालिक है, ये तो हूँ मैनू भी पता है जे तेरे मना नाला हों तो बुत अगे क्यों सजदा कर, मैनू इंज मलूम हों ये बुत का ना लेंदा लेंदा संगया है, तो गलती नाले दे मुँह चो तेरा नाम पे निकलता है, तू फिर भी एडा मेहरबान। अल्लाह की जात फरमाया है, मेरा फरिश्ता किसी माँ का पुत्र घरों निराश हो के चला जाए या उन्हों कोई अगवा करके ले जाए या घर का रास्ता ही भुल जाए,
70 80 ਸਾਲ ਤੇ ਮਾਂ ਦੀ ਉਡੀਕ ਮੁੱਕ ਜਾਂਦੀ। ਮਾਂ ਇਸੇ ਫਿਕਰ 'ਚ ਰਹਿੰਦੀ ਹੈ ਉਹ ਮੇਰਾ ਮੁਸਾਫਰ ਬੱਚੜਾ ਪਤਾ ਨਹੀਂ ਕਿੱਥੋਂ ਖਾਂਦਾ ਹੋਵੇਗਾ, ਕਿਹਦੇ ਸੌਂਦਾ ਹੋਵੇਗਾ। ਅਤੇ 70 80 ਸਾਲ ਦੇ ਬਾਅਦ ਉਹ ਬੰਦਾ ਬੁੱਢਾ ਹੋ ਗਿਆ, ਦਾੜੀ ਚਿੱਟੀ ਹੋ ਗਈ ਅਤੇ ਫਿਰਦਾ ਫਿਰਦਾ ਇਰਾਦੇ ਨਾਲ ਘਰ ਨਹੀਂ ਆਇਆ। ਇਹ ਅੱਲਾ ਮਿਸਾਲ ਬਦਲਦਾ ਅਤੇ ਬੁੱਲ ਕੇ ਵੜ ਆਇਆ ਘਰ ਨੂੰ। ਮਾਂ ਪਛਾਣ ਲਿਆ, ਤੂੰ ਦੱਸ। ਮਾਂ ਇਹਨੂੰ ਪੁੱਛੇ ਕਿ ਇਰਾਦੇ ਨਾਲ ਆਇਆ ਕਿ ਗਲਤੀ ਨਾਲ ਆਇਆ। ਮਾਂ ਨੂੰ ਤਾਂ ਚਾਹ ਚੜ ਜਾਵੇਗਾ, ਜਿਵੇਂ ਵੀ ਆ ਗਿਆ ਮੈਂ ਪੁੱਤਰ ਦੀ ਸ਼ਕਲ ਤਾਂ ਵੇਖ ਲਈ ਹੈ ਫਰਿਸ਼ਤਾ, ਇਹ ਜਿਵੇਂ ਵੀ ਨਾਂ ਲੈਂਦਾ ਪਰ ਮੈਨੂੰ ਤਾਂ ਪਤਾ ਨਾ ਬੰਦਾ ਮੇਰਾ ਹੀ, ਇਹ ਮੈਨੂੰ ਛੱਡ ਗਿਆ, ਮੈਂ ਨਹੀਂ ਛੱਡਿਆ। ਲੱਖ ਵਾਰੀ ਮੈਂ ਤੌਬਾ ਬੰਨੀ, ਮਾਇਆ ਬੇਇਤਬਾਰਾ, ਫਿਰ ਵੀ ਤੇਰੇ ਫਜ਼ਲ ਦੀਆਂ ਮੌਲਾ ਆਸਾਂ ਰੱਖਣ ਵਾਲਾ। ਥੋੜ੍ਹੀ ਜਿਹੀ ਜ਼ਿੰਦਗੀ ਵਿੱਚ ਕਿਤਨੇ ਗੁਨਾਹ ਕਰ ਚੁੱਕੇ ਹੋ, ਕਰ ਚੁੱਕੇ ਹੈ, ਖੁਦਾ ਕਦੇ ਰੋਜ਼ੀ ਬੰਦ ਕੀਤੀ? ਕਦੇ ਇਹ ਆਰਡਰ ਆਇਆ ਮਲਕਾ ਮੌਤ ਨੂੰ ਕਿ ਇਹਨੂੰ ਲੈ ਆ, ਮੇਰੀ ਜ਼ਮੀਨ ਤੋਂ ਉਤਰ ਜਾਵੇ? ਉਹ ਹੈ ਹੀ ਮਿਹਰਬਾਨ, ਉਹ ਇਸ ਇੰਤਜ਼ਾਰ ਵਿੱਚ ਹੈ ਕਿ ਹੁਣ ਹੀ ਮੇਰੇ ਲਿਆ ਜਾ। ਸੁਭਾਨ ਸ਼ੇਖ ਸਾਦੀ ਫਰਮਾਉਂਦੇ ਨੇ, ਕਰੀਮ ਮਾਂ ਬਖਸ਼ਾ ਹੈ ਪਰ ਹਾਲ ਮਾਂ ਕਿ ਹਸਤਮ ਹਸੀਰੇ ਕਮੰਦੇ ਹਵਾ। ਹੈ ਅੱਲਾ ਮੈਂ ਸੁਣਿਆ ਨੇਕਾਂ ਨੂੰ ਵੀ ਤੋਂ ਬਖਸ਼ਣਾ ਹੈ ਅਤੇ ਗੁਨਾਹਗਾਰਾਂ ਨੂੰ ਵੀ ਤੋਂ ਬਖਸ਼ਣਾ, ਅਤੇ ਹੁਣ ਹੀ ਇੰਝ ਕਰਕਾਂ ਸਾਨੂੰ ਨਫਸ ਦੀ ਕਾਇਦ ਚੋਂ ਕੱਢ ਜਾ, ਸਾਡੇ ਕੋਲ ਗੁਨਾਹ ਹੋਵੇ ਨਹੀਂ। ਸਾਨੂੰ ਸ਼ਰਮਿੰਦਗੀ ਤਾਂ ਹੋਵੇਗੀ ਨਾ, ਇੱਥੇ ਮੇਰੇ ਗੁਨਾਹ ਹੁੰਦੇ ਹਨ ਜਿਹੜੇ ਖੁਦਾ ਨੇ ਮਿਟਾਇਆ, ਮੇਰੇ ਆਕਾ ਨੇ ਆਪਣੇ ਸੋਹਣੇ ਰੱਬ ਅੱਗੇ ਅਰਜ਼ ਕੀਤੀ, ਯਾ ਅੱਲਾ ਮੇਰੀ ਉਮਤ ਦੇ ਗੁਨਾਹ ਨੇਕੀਆਂ ਵਿੱਚ ਤਬਦੀਲ ਕਰ ਦੇ। ਮੈਂ ਉਹਨਾਂ ਨੂੰ ਵੀ ਪਤਾ ਨਾ ਲੱਗੇ ਕਿ ਇੱਥੇ ਮੇਰਾ ਗੁਨਾਹ ਹੁੰਦਾ। ਜਦੋਂ ਅੱਲਾ ਤਾਲਾ ਤਬਦੀਲ ਕਰੇਗਾ ਫਿਰ ਗੁਨਾਹਗਾਰ ਸੋਚੇਗਾ ਜ਼ਿਆਦਾ ਕਰ ਲੈਂਦਾ ਤਾਂ ਚੰਗਾ, ਇਸ ਇਰਾਦੇ ਨਾਲ ਨਹੀਂ ਕਰਨਾ। ਇੱਕ ਬਜ਼ੁਰਗ ਮਰਨ ਲੱਗਾ, ਉਹਨੂੰ ਘਰ ਦੇ ਰੋਣ ਲੱਗ ਪਏ। ਉਹ ਪੁੱਛਦਾ ਕਿਉਂ ਰੋਂਦੇ? ਤੁਹਾਨੂੰ ਪਤਾ ਮੈਂ ਕਿਹੜੇ ਮਿਹਰਬਾਨ ਕੋਲ ਜਾ ਰਿਹਾ? ਇੱਕ ਬੰਦਾ ਮਰਨ ਲੱਗਾ, ਉਸ ਬੜੇ ਗੁਨਾਹ ਕੀਤੇ, ਉਸ ਮਸਲਾ ਸੁਣਿਆ ਵੀ ਜਿੰਦਾ ਇੱਕ ਚਿੱਟਾ ਵਾਲ ਵੀ ਹੋ ਜਾਵੇਗਾ ਨਾ ਤਾਂ ਅੱਲਾ ਦੀ ਜ਼ਾਤ ਉਹਦਾ ਹਈਆ ਕਰਨਗੇ, ਉਹਨੂੰ ਸਜ਼ਾ ਨਹੀਂ ਦੇਣਗੇ। ਉਸ ਆਪਣੇ ਪੁੱਤਰਾਂ ਨੂੰ ਆਖਿਆ ਜਿਸ ਮੈਨੂੰ ਗੁਸਲ ਦੇ ਲਵੋ ਤਾਂ ਯਾਰ ਮੇਰੀ ਦਾੜੀ ਵਿੱਚ ਆਟਾ ਮਿਲ ਚੱਲਿਆ। ਉਹਨਾਂ ਪੁੱਛਿਆ ਬਾ ਕਿਉਂ? ਉਸ ਆਖਿਆ ਯਾਰ ਮੈਂ ਜੋ ਆਉਂਦਾ ਮੇਰਾ ਮੈਂ ਤੁਹਾਡਾ ਬਾਪ ਆ, ਮੇਰਾ ਕਾਇਆ ਮੈਂ ਉਹ ਮੰਨ ਦਿੱਤਾ, ਖੁਦਾ ਦੇ ਸਾਹਮਣੇ ਪੇਸ਼ ਹੋਵੇਗਾ, ਅੱਲਾ ਤਾਲਾ ਪੁੱਛਣਗੇ ਇਹ ਕੰਮ ਕਿਉਂ ਕੀਤਾ ਜੀ? ਉਹ ਆਖਿਆ ਯਾਰ ਤਿੱਥੋਂ ਡਰਦਿਆਂ ਕੀਤਾ। ਅੱਲਾ ਦੇ ਜ਼ਾਤ ਫਰਿਸ਼ਤਿਆਂ ਨੂੰ ਫਰਮਾਵਣਗੇ ਇਹ ਸੱਚੀ ਗੱਲ ਕਰਦਾ, ਇਹਨੂੰ ਮਾਫ਼ ਕਰ। ਇੱਕ ਬੰਦਾ ਮਰਨ ਲੱਗਾ,
उस आख्या मैनू साड़ के ना मेरी सुआह कुछ पानी में सट दे वे या समुंदर कुछ हवा में कुछ मिट्टी च दब दे वे। जदों मरिया फिर अल्लाह जिस वक्त कुछ भी नहीं मिट्टी मिट्टी उस तेनों बना लिया सो तो हूँ नहीं बना सकेगा। अल्लाह नू खड़िया करके पुछेगा ऐसा क्यों किया है। वह आखेगा या अल्लाह मेरे गुनाह बड़े हैं मैं डरता भी अल्लाह के सामने पेश ही ना हो। अल्लाह ताला फरमावण दे ऐ फरिश्ते हो ये सच्ची गल नहीं करता सारी उम्र ही रोंदा रहिंदा बंदा बीवी तो तंग है औलाद तो तंग है बीमारी तो तंग है गवाड़ियाँ तो तंग है रोंदा ही रहिंदा कदे कारोबार का मसला बन गया वो केड़ी खुश नसीब आखे जिहड़ी खुदा दे खौफ तो रोवे कितना रोवे। मेरे आका ने फरमाया अगर उनके अख विच मक्खी के सिर जितना भी आंसू आ जाए उनके तो दोज़ख की अग हराम हो जाए। जे रोण नहीं आता तो कम अज कम रोवन वाला मूँह ही बना लिया कर जैसे दुआ मंगते हो दुआ चापी मार के ना मंगी करो दो जान होकर मंगी करो अपने कलब से तवज्जो रख के मंगी करो। या अल्लाह बड़ा काला है बड़ा गंदा है मैनू शर्म भी आती है मैं केड़े मूँह नाल तेरे को मंगदा पिया तेरे घर च तो मैं मुरदार सटिया है तेरे घर च तो मैं गंदगी रखी हुई ऐ अल्लाह मैं मजबूर हाँ मेरा नफस ताकतवर है मैनू तू बचा सकना है इलम कोई नहीं अकल कोई नहीं ताकत कोई नहीं खुदा वास्ते अपने हबीब का सदका मैं माफ कर दे। जदों रोज़ा खोलो उदों सारे मुसलमानों वास्ते दुआ बीमारों वास्ते बे औलादों वास्ते की पता हो सकता है वो रोज़ा तेरा सही हो गए। अक्सर रोज़े साढ़े सही नहीं होंगे भाई साल साल दवाई खाधी पीछे पता लगा दवाई सही ना है मर्ज किवें ठीक हो गए। रोज़ा सही रखोगे ते नफ़्स दी इस्लाह रोज़ियां विच गुनाह छड़ दे कई गुनाह ये ने जिन्हां नूं बंदा समझदा ही नहीं है गुनाह दाढ़ी मनाउणा ये आम गुनाह हो गया बंदे नूं गुनाह नहीं समझदे मुट्ठी तो गट कटाउणा ये गुनाह है बंदे नूं नहीं समझदे कब्र च अज़ाब होवेगा। हज़रत अली करमल लबा जो कब्रस्तान च गए एक कब्र दे मुर्दे नूं वेखे अजाब हो रहे हज़रत अली उनके वास्ते दुआ मंगण लगे अल्लाह की तरफों आवाज है ऐ अली इनके वास्ते दुआ ना करें। हज़रत अली ने पूछा या अल्लाह ये की गुनाह कर दूं आपने फरमाया ये मेरे मेहमान महीने की इज्जत ना कर दूं। हज़रत अली पूछा या अल्लाह रोज़ा ना रखदा नमाज ना पढ़दा तरावियां ना पढ़दा आवाज़ आई नमाज भी पढ़दा रोज़ा भी रखदा तरावियां भी पढ़दा जेड़े गुनाह अगे पिछे करदा ना रोज़ियां तो ये रोज़ियां विच भी करदा है इस मेरे मेहमान मैंने दी कोई इज्जत ना की। कोई बंदा शराब पींदा है कोई सूफी मेहमान उनके कोल आ जाए वो शराब नहीं पींदा जेड़ा गुनाह भी करता ने मेहमान कोल बैठा होवे ना किसी का
वो गुनाह नहीं करता। अल्लाह का मेहमान तेरे कोल होना, तू वो गुनाह करता क्या जेड़े अगे किया? दाढ़ी बनाना गुनाह है, दाढ़ी कटाना गुनाह है, हुक्का सिगरट पीना गुनाह है। मन या ना मन तेरी मर्जी। जैसे मैं इहो जिहा मसला करना ना, मैनू दिल नूं तां तकलीफ हुंदी है कि इन्हां दा दिल दुखदा पिया। गर खामोश रहता हूँ कलेजा मूँह को आता है, गर मैं सच कहता हूँ मज़ा उल्फत का जाता है। इतना पद करके तुसीं जंगल चाहुंदे हो मेरे कोल जुमा पढ़न, इस वास्ते तो नहीं आउंदे कि मैं थोड़ा दिल दुखावां। पर अगर मैं सच ना कहांगा तो मैनूं पुछ होवेगी। उस आलम नूं अग दी लगाम पहनाई जानी है जिहड़ा हक दा मसला छुपा गया। कोई MPA बैठा, MNA बैठा, उस दाड़ी मुन्नी हुई आई, उत्थे मैं मसला ना करां, ये छुपावन वाली गल। हो सकता है उन्हूं अल्लाह असर करे, वो नेक बन जाए। गल करनी चाहिए, इत्थे कितने फकीर ने, उन्हां नूं गल करन दा तरीका भी नहीं। उन्हां दीआं गल्लां सुन सुन के कई लोकां दाड़ियां रख लईआं, निमाजी बन गए। किसी को कोई पता नहीं कि मौत कित्थे आनी है, कियो जी आनी है, दफन कित्थे होना। इन्हां तिन्हां चीज़ों की कोई दस देवे तो मुड़ जो मर्जी करता रहा। पता मौत कियो जी आनी, जे नहीं पता अपने क्यों प्यो को पुछ ला, किसी आलम को पुछ ला, किसी पीर को पुछ ला। इनका पता किसी ने भी नहीं। ये पता है असा मरना, ये चंगा किया अल्लाह ने, अल्लाह जो करता चंगा करता। तो जे ये दस दिंदा भी तेरी जिंदगी इतनी, तू आप ही शादी नहीं करावेगा, पिछे बीवी बेवा हो जाएगी, बच्चे यतीम हो जाए। हूँ चार दिन की भी जिंदगी हो गए तो शादी तो कर लेता है ना। दुनिया आबाद करनी है अल्लाह ने, ये नहीं दसिया तू कदों मरना, ये दसिया मर जाना ताकि इत्थे दिल ना ला लवे। कितें परौणा जाने ना, मैं तो फकीरां नूं अक्सर दसना, असी हर रोज़ ही जाने परौणे, मैं फकीरां नूं दसना वेखो ना हुण असीं इस घर के मुतलक ये नहीं सोचांगे इन कली करा देगी, इन दे विच टैल पत्थर लवा देगी। सानू पता असीं मुसाफर हैं, साडा घर ही नहीं, साडा घर कबर है। इवें अपने घर नूं घर ना समझ, बाहरले मुल्क आया तू इत्थे कमाई करनी है, अपने मुल्क भेजनी है। जिहड़ा चंगी कमाई करता है उनका एयरपोर्ट से इस्तकबाल हुंदा, जिहड़ा कुछ नहीं कमा सकता वो बेचारा लुक लुक के आउंदा, अपनी अपनी कमाई अगा की बेचदे पए। बाप दादा वो बेचारे साड़ियां गुनाहां च फसे होए, साड़ी मुहब्बत वास्ते उन्हें दुध च पानी पाया, साड़ी मुहब्बत वास्ते उन्हें रिश्वत ली, उन्होंने हालात की ने कोई पता है? रोजे में नफल पढ़ पढ़ के शाम तो पिछे जितने मर्जी पढ़, जोर तो पिछे जितने मर्जी पढ़, सूरज निकल आए जितने मर्जी पढ़, असर तो पिछे नहीं नफल होने। फजर की अजान हो जाए तो सूरज निकलते तो नफल नहीं होने। ईशा पढ़ के सारी रात लगा, किसी की मां भी गई उस, किसी का बाप गया उस, किसी का भाई, किसी का बच्चा, कोई बंदा ऐसा तो है नहीं जिंदा कोई नहीं मरिया। उन्हां दे नां ते किसी नूं रोजे रखा, किसी नूं कपड़े लेके दियो, इन्हां घरां दे कदे वह भी मालक हुंदे आ। तैनूं याद है कि नहीं, कदे तू अपने बाप को
मेले वास्ते पैसे मंगना होना, तू लेट जाना है तो डरना है आज मेरा बाप मैनू लड़ेगा। जो कुछ उन्होंने कोल हा जमीन हाई मकान आ, वह तैनू नहीं देगा। किन्ना दया छतिया मकाना बच्चे रहा है, किन्ना दियाँ कीतियाँ कमाइया पिया खाना, उन्होंने इतना हक नहीं है कि उन्होंने दो रकात नफली पढ़ के बखे छे जीओ जी भी आने। जे रो के मंगेगा तो सोने तो सुहागा, उई तो रोंदा ही बनना है ना। जितना मजा रोवने च हसने च नहीं, जितना मजा जागने च सवण विच नहीं। जेडे लोग तहज्जुद पढ़ते ने उन्होंने पूछो वो केड़ा सुकून का टाइम होंगे, लेकिन उन्होंने पता है इन दे नालों मुसल्ले ते मज़ा ज़्यादा है। सर्दी होवे गर्मी होवे है भी बुढ़ा है भी औरत बुढ़ी, पर एक मज़ा है ना। ये पुत्र भाइयो तुसी भी ये नशा रखो, हीर बंदा नशा बर्बाद है, शराब का नशा बर्बाद है, भंग बूटी हुक्का सिगरट ये तेरी सेहत वास्ते चंगा नहीं। मेरे पल्लों तो कौन पींदा, अपनी दौलत नूं अग लाउणा केड़ा समझदार है। जिदण दे साड़न लगा किसी गरीब औरत का जहेज बन जाता, किसी गरीब बंदे नूं बीमारी दे पैसे तेरे काम आ सकते हैं। अज तक किसी बीमार बंदे नूं दवाई लेके ना दित्ती उस, अज तक रस्ते विच पत्थर ना हटाया उस, कंडा ना हटाया उस, फिर साढ़े मरण ते कहाँ रहना। जदों तेरी जनाजे दा ऐलान होवे मज़ा तां है सारा पिंड रोवे। फकीरन आए सदा कर चले, मियाँ खुश रहो हम दुआ कर। दोस्त अगे बैठे ने वो कपड़े नूं हाथ पा लो, जेड़े मगर बैठे ने वो एक दूए के कंधियां ते हाथ रख लो। जिन्ना मुरीद होना है वो इरादा कर लवण, असी मुरीद होंदे पे। इरादा नहीं करोगे तो बैत नहीं होवेगी, भावे मेरे हाथों हाथ भी दे लो। पिछे बैठा बंदा भी इरादा कर लेंदा तो बैत हो जाता है। मेरे कोल भी बैठे हो, बैत करना ना करना, रखना छड़ना ये मुरीद दे हाथ ते। पीर सौ बारी आके कुत्या निकल जा तो मेरा मुरीद कोई नहीं, बैत नहीं टुटेगी। जे मुरीद आख देवे मेरा ये पीर कोई नहीं तो बैत टुट जाती। तो किसी नूं धोखे ना करन दा फायदा की, कोई लालच। जिहड़े बंदे जानते ने उन्हां नूं पता है, मुरीद भी जानते ने कि मैं की हाड़ी सौनी लैना थोड़े को। कोई बंदा थानू दसे भी मंथली मैं दिना है, नहीं बई ये थोड़े वास्ते मेरे पीर मैनू भेजिया बई ये लोग डाकुआं कोल बच जावे। तवीज़ लिखना तो वह भी इत्थे पता लगा कि पाँच पाँच हज़ार छे छे हज़ार तवीज़ का लेंदे हैं। असीं वह भी अल्लाह के फजलो करम नाल खुदा वास्ते काम करना, पीरी मुरीदी खुदा वास्ते करने। मैं दो पिंडां विच सी इमामत कीती, उत्थे भी मैं खुदा वास्ते कीती, इमामत का कोई अजर नहीं लिया। वो वजीफा मैं थानू भी दसूँगा, किसी तो मुहताज नहीं हो। गुड़ देवन लगा थानू तो मूँह मिठा तो होंदा ही होना जिन्हें खाना, गुड़ ले लवो खावो ही ना, आखो जी साडा मूँह मिठा ही नहीं होया। भला किसी को पुछो कौन बंदा गुड़ खावे तो मूँह मिठा नहीं हो जाता, तू भी खाता नहीं। जिमें फकीर पढ़े तुसी मेरे मगर मगर पढ़ दिया, जिन्ना मुरीद होना थोड़ी अपनी ये खुशी दिया मंगा ने, इरादा कर लो असी बैत होंगे पे। जिन्ना नहीं करना या कि अगे होए हुए ने बिशा को उतर रहा। आउज़ बिल्लाह मिन शैतान रजीम, बिस्मिल्लाह रहमान रहीम। आमन तो बिल्लाह व मलाइकातिही व
ਵਕੁਤੁਬਿਹਿ ਵਰੁਸੁਲਿਹਿ ਵਲਯੌਮਿ ਲਾਖਿਰਿ ਵਲਕਦਰਿ ਖੈਰਿਹਿ ਵਸ਼ਰਿਹਿ ਮਿਨੱਲਾਹਿ ਤਾਲਾ ਵਲਬਾਸਿ ਬਾਦਲ ਮੌਤ ਅਸ਼ਹਾਦੁ ਅੱਲਾ ਇਲਾਹਾ ਇਲੱਲਾਹੁ ਵਹਦਹੁ ਲਾ ਸ਼ਰੀਕ ਲਹੁ ਵਅਸ਼ਹਾਦੁ ਅੰਨਾ ਮੁਹੰਮਦਨ ਅਬਦੁਹੁ ਵਰਸੂਲੁਹੁ ਅਸਤਗਫਿਰੁਲਾਹ ਤਾਲਾ ਰੱਬੀ ਮਿਨ ਕੁੱਲੇ ਜ਼ੰਬਿਨ ਵਾਤੂਬੁ ਇਲੈ। ਦੁਆ ਮੰਗੋ ਅੱਲਾਹ ਤਾਲਾ ਦੀਆਂ ਦੁਨੀਆਂ ਦੀਆਂ ਮੁਸ਼ਕਲਾਂ ਆਸਾਨ ਕਰੇ, ਪਰੇਸ਼ਾਨੀਆਂ ਦੂਰ ਫਰਮਾਵੇ, ਕਾਰੋਬਾਰ 'ਚ ਬਰਕਤ ਹੋਵੇ, ਦੀਨ ਦਾ ਸ਼ੌਕ ਹੋਵੇ। ਬੇਰਹਿਮ ਇੱਥੇ ਦੋਸਤੋ ਲਤੀਫਾ ਕਲਬ ਹੁੰਦਾ ਹੈ ਜਿਹਨੂੰ ਆਪਾਂ ਦਿਲ ਆਖਦੇ ਹਾਂ। ਇੱਥੇ ਉਂਗਲ ਵੀ ਨਹੀਂ ਰੱਖਣੀ ਅਤੇ ਉੱਚਾ ਵੀ ਨਹੀਂ ਬੋਲਣਾ। ਜਿਵੇਂ ਪਿਆਸ ਲੱਗੀ ਹੁੰਦੀ ਨਾ, ਇੰਝ ਅੱਲਾਹ ਨੂੰ ਯਾਦ ਕਰਨਾ ਦਿਲ 'ਚ। ਉਹ ਬੰਦਾ ਪਾਣੀ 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 ਤਾਂ ਨਹੀਂ ਆਖਦਾ, ਲੇਕਿਨ ਖਿਆਲ ਆਉਂਦਾ ਪਾਣੀ ਵਾਲਾ। ਇਸੇ ਤਰ੍ਹਾਂ ਆਪਣੇ ਦਿਲ 'ਚ ਪੜ੍ਹਨਾ ਅੱਲਾਹ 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 ਅੱਲਾਹ, ਇਹਨੂੰ ਪੱਕਾ ਕਰਨ ਦੀ ਕੋਸ਼ਿਸ਼ ਕਰੋ। ਚੇਤਾ ਭੁੱਲ ਜਾਵੇ ਫਿਰ ਖਿਆਲ ਕਰੋ, ਫਿਰ ਚੇਤਾ ਭੁੱਲ ਜਾਵੇ ਫਿਰ ਖਿਆਲ ਕਰੋ। ਜਿਹੜਾ ਵੀ ਕੰਮ ਕਰਦੇ ਹੋ, ਦਸਤਬਕਾਰ ਦਿਲ ਬਾ ਯਾਰ, ਹੱਥ ਕਾਰ ਕੀ ਤਰਫ, ਦਿਲ ਪਰਵਰਦੀਗਾਰ ਕੀ ਤਰਫ। ਕੁਛ ਲੋਕ ਸ਼ੁਰੂ ਤੋਂ ਮੁਰੀਦ ਹੋਏ, ਨਾਲ ਰਹੇ, ਅਸੂਲ ਤਾਂ ਇੰਝ ਆ ਕਿ ਆਖਰ ਤੱਕ ਨਾਲ ਰਹਿੰਦੇ, ਉਹ ਫਿਰ ਨਾਲ ਥੱਕ ਜਾਂਦੇ ਨੇ, ਇਸ਼ਕ ਕਮਜ਼ੋਰ ਹੋ ਜਾਂਦਾ ਹੈ, ਅਤੇ ਜਿਸ ਵੇਲੇ ਮੌਤ ਤੱਕ ਵਕਤ ਨੇੜੇ ਆਇਆ ਅਤੇ ਉਹ ਸੁਸਤ ਹੋ ਗਿਆ। ਪੁੱਤਰ ਜਿਹੜਾ ਜਿਤਨਾ ਵੀ ਹੋ ਸਕੇ ਹਿੰਮਤ ਨਾਲ ਕਰੋ। ਜ਼ਿੰਦਗੀ ਦਾ ਕੋਈ ਪਤਾ ਨਹੀਂ, ਜ਼ਰੂਰੀ ਨਹੀਂ ਕਿ ਹਰ ਬੰਦੇ ਬੁੱਢਿਆਂ ਹੋ ਕੇ ਮਰਨਾ। ਵਜ਼ੀਫੋਂ ਵਿਰਦ ਚਿਲੋਂ ਸੇ ਅਗਰ ਹਾਸਲ ਖੁਦਾ ਹੋਤਾ, ਮੁਰਸ਼ਦ ਬਿਨ ਖੁਦਾ ਮਿਲਤਾ ਤਾਂ ਮੁਰਸ਼ਦ ਕਬ ਰਵਾ ਹੋਤਾ। ਕੁਛ ਲੋਕਾਂ ਦੇ ਨੇ ਅੱਲਾ ਹੀ ਕਾਫੀ, ਅਤੇ ਅੱਲਾ ਨੇ ਤਾਂ ਖੁਦ ਨਬੀ ਬਣਾਇਆ ਬੰਦਿਆਂ 'ਚ, ਕੋਈ ਜਿੰਨਾਂ 'ਚ ਨਹੀਂ ਬਣਾਇਆ, ਕੋਈ ਫਰਿਸ਼ਤਿਆਂ 'ਚ ਨਹੀਂ ਬਣਾਇਆ। ਨਬੀ ਕਾਂ ਬਣਾਇਆ, ਅੱਲਾ ਬਣਾਇਆ ਨਾ। ਅਤੇ ਜੇ ਕੋਈ ਸਾਨੂੰ ਧੋਖਾ ਦੇਵੇ, ਵਹਿਮ ਪਾਵੇ, ਯਾਰ ਅੱਲਾ ਕਾਫੀ, ਅਤੇ ਬੇਸ਼ੱਕ ਅੱਲਾ ਕਾਫੀ ਹੈ। ਫਿਰ ਅੱਲਾ ਦਾ ਅਸੂਲ ਹੀ ਹੋਈ, ਆਪਣੇ ਆਪ ਤਾਂ ਮੂਸਾ ਅਲੈਹਿ ਸਲਾਮ ਮਿਲਣ ਗਏ, ਫਿਰ ਮਿਲ ਸਕਿਆ, ਉਹ ਤਾਂ ਬੇਹੋਸ਼ ਹੋ ਗਏ। ਤਾਂ ਵਸੀਲੇ ਨਾਲ ਹੀ ਹੁੰਦਾ ਹੈ। ਆ ਜਿਹੜੇ ਮਸਤ ਹੋ ਜਾਂਦੇ ਨੇ, ਕਿ ਇਹਨਾਂ ਨੂੰ ਤਜੱਲੀ ਪਾਉਂਦੀ ਹੈ ਅਤੇ ਮਸਤ ਹੋ ਜਾਂਦੇ ਨੇ। ਥੋੜ੍ਹੀ ਸੀ ਜ਼ਰਾ ਸੀ ਪੀ ਕਰ ਬਹਿਕ ਜਾਣਾ, ਕੰਮ ਜ਼ਰਫੋਂ ਕਾ ਸ਼ੇਵਾ ਹੈ, ਜੋ ਆਲੀ ਜ਼ਰਫ ਹੋਂ ਕਿਤਨਾ ਪੀਏ ਕਬ ਬਹਿਕਤੇ ਹੈ। ਇੱਕ ਗਿਲਾਸੀ ਪੀ ਕੇ ਬੜਕਾ ਮਾਰਨ ਲੱਗ ਪਾਉਣਾ, ਕਈ ਬੋਤਲ ਪੀ ਕੇ ਵੀ ਬੋਲਦੇ ਹੀ ਨਹੀਂ। ਇਹ ਕਾਮਲੀਨ ਦਾ ਕੰਮ ਹੈ। ਮੇਰੇ ਆਕਾ ਖੁਦਾ ਦੇ ਸਾਹਮਣੇ ਬੈਠੇ ਰਹੇ, ਖੁਦਾ ਫਰਮਾਉਂਦੇ ਰਹੇ ਹੋਰ ਨੇੜੇ ਹੋ ਜਾ, ਹੋਰ ਨੇੜੇ ਹੋ ਜਾ, ਅਤੇ ਮੂਸਾ ਅਲੈਹਿ ਸਲਾਮ ਤਾਂ ਤਜੱਲੀ ਪਈ, ਬੇਹੋਸ਼ ਹੋ ਗਏ। ਫਿਰ ਮੂਸਾ ਅਲੈਹਿ ਸਲਾਮ ਕੀ ਕਰਦਾ, ਬਹਾਨਾ, ਮੇਰੇ ਆਕਾ ਨੂੰ ਭੇਜਦੇ ਰਹੇ, ਨਮਾਜ਼ਾਂ ਘੱਟ ਕਰਾ ਲਾ, ਨਮਾਜ਼ਾਂ ਘੱਟ ਕਰਾ ਲਾ। ਅਤੇ ਵਿੱਚ ਮਕਸਦ ਇਹ ਆ ਕਿ ਮੈਂ ਉਹ ਅੱਖੀਂ ਵੇਖ ਲਵਾਂ ਜਿਹੜੀਆਂ ਹੁਣ ਖੁਦਾ ਨੂੰ ਵੇਖ ਕੇ। ਅਤੇ ਸਾਡੇ ਨਬੀ ਦਾ ਕਮਾਲ ਆ, ਇਹ ਜਿਹੜੇ ਆ ਛੋਟੀਆਂ ਛੋਟੀਆਂ ਕਰਾਮਤਾਂ ਵਿਖਾ ਛੱਡਦੇ ਨਾ, ਇਹ ਕਾਮਲ ਨਹੀਂ ਹੁੰਦੇ। ਲੋਕਾਂ ਦੇ ਸਾਨੂੰ ਕਰਾਮਤ ਵਿਖਾਓ ਤਾਂ ਮੁਰੀਦ ਹੋਣਾ, ਉਹਨੂੰ ਮੁਰੀਦ ਕਰਨ ਦੀ ਲੋੜ ਕਿਹੜੀ ਸੀ ਉਹ ਤੇਰੇ ਨਾਲ, ਕਰਾਮਤ ਉਹ ਕਿਉਂ ਵਿਖਾ ਲਾ, ਤੇਰੇ ਕੋਲ ਉਸ ਕੁਝ ਲੈਣਾ। ਉਹ ਕਰਾਮਤ ਇੰਝ ਲੁਕਾਉਂਦੇ ਨੇ ਜਿਵੇਂ ਅਸੀਂ ਆਪਣਾ ਗੁਨਾਹ ਲੁਕਾਉਂਦੇ ਹਾਂ। ਦੱਸੋ ਕਿੱਥੇ ਆਪਣਾ ਗੁਨਾਹ, ਸਾਨੂੰ ਪਤਾ ਹੈ ਜੇ ਗੁਨਾਹ ਦਾ ਪਤਾ ਲੱਗ ਗਿਆ ਤਾਂ ਸਾਡੀ ਇੱਜ਼ਤ 'ਚ ਫਰਕ ਪੈ ਗਿਆ। ਅਤੇ ਇਵੇਂ ਬਜ਼ੁਰਗ ਦੀ ਕਰਾਮਤ ਜ਼ਾਹਿਰ ਹੋ ਜਾਵੇ ਨਾ, ਉਹਦੀ ਮੰਜ਼ਿਲ 'ਚ ਫਰਕ ਪੈ ਜਾਂਦਾ। ਇਹ ਬਜ਼ੁਰਗ ਕਰਾਮਤ ਉਦੋਂ ਵਿਖਾਉਂਦਾ ਜਦੋਂ ਦੀਨ 'ਤੇ ਆਂਚ ਆਵੇ। ਪਹਿਲੇ ਮੰਨਦਾ ਹੀ ਨਹੀਂ ਬਜ਼ੁਰਗ, ਨਬੀ ਨੂੰ ਪਛਾਣਨਾ ਆਸਾਨ ਹੁੰਦਾ, ਵਲੀ ਨੂੰ ਪਛਾਣਨਾ ਹੀ ਮੁਸ਼ਕਲ ਹੈ। ਨਬੀਆਂ ਦਾ ਮੈਂ ਨਬੀ, ਵਲੀ ਕਦੇ ਆਉਂਦਾ ਮੈਂ ਵਲੀ। ਰਾਤੀ ਕਰ ਕਰ ਜ਼ਾਰੀ ਰੋਵਣ, ਨੀ ਰੱਖਾਂ ਥੀ ਧੋਂਦੇ, ਫਜਰੀ ਉੱਠ ਗੁਨਾਹਗਾਰ ਸਦਾਵਣ, ਨੀਵੇਂ ਸਰ ਥੀ।
ਉਹ ਤਾਂ ਆਪਣੇ ਆਪ ਨੂੰ ਸਭ ਤੋਂ ਘਟੀਆ ਸਮਝੇ। ਜਿਹੜਾ ਸੁਹਾਗਾ ਦਾਣੇ ਠਾ ਦਾਣਾ ਸੁਹਾਗੇ ਠਾ ਜਾਵੇ ਉਹਨੂੰ ਬਾਗ ਲੱਗਦਾ, ਜਿਹੜਾ ਸੁਹਾਗੇ ਨਾ ਆਵੇ ਉਹ ਦੁੱਬ ਨਾਲ ਵੀ ਸੜ ਜਾਂਦਾ, ਉਹਨੂੰ ਕੀੜੀਆਂ ਵੀ ਚੁੱਗ ਲੈਂਦੀਆਂ, ਉਹਨੂੰ ਕੋਈ ਪਰਿੰਦਾ ਵੀ ਚੁੱਗ ਲੈਂਦਾ। ਅਲਾਮਾ ਇਕਬਾਲ ਫਰਮਾਉਂਦੇ ਨੇ, ਮਿਟਾ ਦੇ ਆਪਣੀ ਹਸਤੀ ਕੋ ਅਗਰ ਕੁਛ ਮਰਤਬਾ ਚਾਹੇ, ਕਿ ਦਾਣਾ ਖਾਕ ਮੈਂ ਮਿਲ ਕਰ ਗੁਲੇ ਗੁਲਜ਼ਾਰ ਹੋ। ਆਪਣੀ ਰਾਜਪੂਤੀ ਮਿਟਾ ਦਿਓ, ਬਾਜਵਾ ਪੁਣੀ ਮਿਟਾ ਦਿਓ, ਰਾਣਾ ਕਲਾਣਾ ਛੋੜ ਦਿਓ, ਇਲਮ ਦਾ ਮਾਣ ਛੱਡ ਦੇਵੋ, ਹੁਸਨ ਦਾ ਮਾਣ ਛੱਡ ਦੇਵੋ, ਦੌਲਤ 'ਤੇ ਫਖਰ ਨਾ ਕਰੋ, ਸੋਨਾ ਕੋਈ ਵੀ ਨਹੀਂ ਖਾਂਦਾ, ਇਵੇਂ ਤੈਨੂੰ ਪਾਗਲ ਬਣਾਇਆ ਹੈ ਸ਼ੈਤਾਨ। ਕਿਤਨੇ ਅਰਬਾਂ ਦਾ ਮਾਲਕ ਹੈ, ਕੀ ਖਾਂਦਾ ਹੈ? ਗਰੀਬ ਜਿਤਨਾ ਨਹੀਂ ਖਾਂਦਾ। ਮੈਂ ਗਰੀਬਾਂ ਲਈ ਵੀ ਜਾਂਦਾ, ਅਮੀਰਾਂ ਲਈ ਵੀ ਜਾਂਦਾ। ਗੋਲੀਆਂ ਖਾ ਕੇ ਸੌਂਦੇ ਨੇ ਅਮੀਰ, ਟੀਕੇ ਲਵਾ ਕੇ ਸੌਂਦੇ ਨੇ ਅਮੀਰ, ਸੜਕਾਂ ਦੇ ਉੱਤੇ ਗਰੀਬ ਖੋਤੀ ਰੇੜੀ ਉੱਤੇ ਸੁੱਤਾ ਹੈ, ਮਗਰੂ ਹਾਰਨ ਦੇ ਦੇ ਕੇ ਦੁਨੀਆ ਥੱਕ ਜਾਂਦੀ, ਉਹਨੂੰ ਪਤਾ ਹੀ ਕੋਈ ਨਹੀਂ ਫਰਕ ਕਿਹੜੀਆਂ ਖਾਬਾਂ 'ਚ, ਨਾ ਦੁਨੀਆ ਸੇ ਨਾ ਦੌਲਤ ਸੇ ਨਾ ਘਰ ਆਬਾਦ ਕਰਨੇ ਸੇ, ਸਕੂਨੇ ਕਲਬ ਹੋਤਾ ਹੈ ਖੁਦਾ ਕੋ ਯਾਦ ਕਰ। ਇਹ ਜ਼ਿਕਰ ਕਰਿਆ ਕਰੋ, ਨਮਾਜ਼ 5 ਵਕਤ ਪੜ੍ਹੋ, ਜਿਹਨੂੰ ਤੂੰ ਗੁਨਾਹ ਸਮਝਣਾ ਉਹ ਤਾਂ ਛੱਡ ਦੇ, ਜੇ ਨੇਕੀ ਨੂੰ ਕਰ ਸਕਦਾ ਤਾਂ ਨਾ ਕਰ, ਪਰ ਗੁਨਾਹ ਤਾਂ ਨਾ ਕਰ। ਉਹ ਵਕਤ ਨੇੜੇ ਜਦੋਂ ਤੇਰਾ ਇਹਸਾਬ ਹੋਣਾ, ਕੀ ਕਰੇਂਗੇ? ਇੱਕ ਅੱਖ ਦਾ ਹਿਸਾਬ ਦੇ ਸਕੇਂਗੇ? ਇੱਕ ਦੰਦ ਦਾ ਹਿਸਾਬ ਦੇ ਸਕੇਂਗੇ? ਇੱਕ ਦੰਦ ਦੀ ਕੀਮਤ ਤਾਂ ਦੱਸੋ ਕਿੰਨੀ? ਇਹਦੇ ਨਾਲ ਦਾ ਦੰਦ, ਸਾਰੀ ਦੁਨੀਆ ਦੀ ਬਾਦਸ਼ਾਹੀ ਦੇ ਛੱਡੋ, ਇਹਦੇ ਨਾਲ ਦਾ ਦੰਦ ਨਹੀਂ ਮਿਲੇਗਾ, ਜ਼ਬਾਨ ਨਹੀਂ ਮਿਲੇਗੀ, ਤੰਦਰੁਸਤੀ ਨਹੀਂ ਮਿਲੇਗੀ। ਫਿਰ ਅੱਲਾਹ ਤਾਲਾ ਫਰਮਾਉਂਦੇ ਨੇ, ਇਤਨੀਆਂ ਚੀਜ਼ਾਂ ਤੈਨੂੰ ਕੀਮਤੀ ਦੇ ਕੇ ਤੂੰ ਇਕਰਾਰ ਕਰਨਾ ਕਿ ਵਾਕਿਆ ਦੇ ਨਾਲ ਦੀ ਨਹੀਂ ਲੱਭਦੀ, ਫਿਰ ਫੀ ਅਈਏ ਸੂਰਤ ਮਸ਼ਾ ਰੱਕਾ ਵਕ, ਫਿਰ ਮੈਂ ਫਿਟਿੰਗ ਕਿੱਡੀ ਸੋਹਣੀ ਕੀਤੀ। ਅੱਖੀ ਇੱਥੇ ਸੋਹਣੀਆਂ ਕਿ ਮੱਥੇ 'ਤੇ ਆਉਂਦੀਆਂ ਜਾਂ ਗੋਡਿਆਂ 'ਤੇ ਆਉਂਦੀਆਂ, ਜਿੱਥੇ ਅੱਲਾਹ ਲਾਈਆਂ ਨੇ ਸੋਹਣੀ, ਨੱਕ ਵੀ ਇੱਥੇ ਸੋਹਣਾ, ਕੰਨ ਵੀ ਇੱਥੇ ਸੋਹਣੇ, ਦਾੜੀ ਵੀ ਇੱਥੇ ਸੋਹਣੀ, ਇਹ ਕਹਾਂ ਲਾਈ ਤਾਂ ਤੈਨੂੰ ਸੋਹਣੀ ਕਿਉਂ ਨਹੀਂ ਲੱਗਦੀ? ਤੂੰ ਮਨਾਉਂਦਾ ਪਿਆ। ਅੱਲਾਹ ਫਰਮਾਉਂਦਾ ਨੇ, ਮੈਂ ਚੈਲੰਜ ਕਰਨਾ, ਜਿਹੜੀ ਮੈਂ ਗਲਤ ਚੀਜ਼ ਲਾਈ ਦੱਸੋ, ਸੋਹਣਾ ਬਣ ਜਾਂਦਾ। ਥੋੜ੍ਹਾ ਜਿਹਾ ਭਲਾ ਨੱਕ ਲਾ ਕੇ ਵੇਖੀ ਜਾਂ ਕੰਨ ਲਾ ਕੇ ਵੇਖੀ, ਉਸ ਤੈਨੂੰ ਪਤਾ ਲੱਗਣਾ ਯਾਰ ਇਤਨਾ ਵੱਡਾ ਖਲਾ ਹੋ ਜਾਂਦਾ। ਮੇਰੇ ਆਕਾ ਨੇ ਫਰਮਾਇਆ, ਜਿਸ ਕੌਮ ਦੀ ਸ਼ਕਲ ਬਣਾਓਗੇ ਕਿਆਮਤ ਵਾਲੇ ਦਿਨ, ਉਸ ਕੌਮ ਦੇ ਨਾਲ ਉਠਾਇਆ ਜਾ। ਇਹ ਦਾੜੀ ਤੇਰੇ ਕੋਲ ਸ਼ੈਤਾਨ ਤਾਂ ਮਨਾਉਂਦਾ। ਇੱਕ ਬਜ਼ੁਰਗ ਨੇ ਫਰਮਾਇਆ, ਜਦੋਂ ਮੈਂ ਕਿਆਮਤ ਵਾਲੇ ਦਿਨ ਕਬਰ ਵਿੱਚ ਉੱਠਾਂਗਾ, ਮੈਂ ਆਪਣੀ ਦਾੜੀ ਪਕੜ ਕੇ ਖੁਦਾ ਦੇ ਪੇਸ਼ ਹੋ ਜਾਵਾਂ, ਤੇਰੇ ਮਹਿਬੂਬ ਕੀ ਯਾ ਰੱਬ ਸ਼ਬਾਹਤ ਲੈ ਕੇ ਆਇਆ ਹੂੰ, ਹਕੀਕਤ ਇਸ ਕੋ ਤੂੰ ਕਰ ਦੇ ਮੈਂ ਸੂਰਤ ਲੈ ਕੇ ਆਇਆ। ਹਾਂ, ਵਿੱਚ ਤਾਂ ਕੁਝ ਵੀ ਨਹੀਂ, ਵਿੱਚੋਂ ਤਾਂ ਮੈਂ ਉਂਝ ਹੀ ਹਾਂ, ਪਰ ਨਕਸ਼ਾ ਤੇਰੇ ਹਬੀਬ ਦਾ ਬਣਾਇਆ। ਇਹਦੇ ਨਾਲ ਬੜਾ ਫਾਇਦਾ ਹੋ ਜਾਣਾ, ਯਾਰ ਦੀ ਯਾਰੀ ਵੱਲੋਂ ਵੇਖੇਗਾ ਕਿ ਤੇਰੇ ਐਬਾਂ ਨੂੰ ਵੇਖੇਗਾ? ਯਾਰ ਦੀ ਯਾਰੀ ਵੱਲੋਂ ਵੇਖੇ। ਇਹ ਮੇਰਾ ਮਾਬੋ ਜਿਹੜਾ ਤੇਰੀ ਸ਼ਕਲ ਲੈ ਕੇ ਆਇਆ, ਉਹਦਾ ਮੈਂ ਹਿਸਾਬ ਨਹੀਂ ਲਵਾਂ। ਨੀਅਤ ਹੀ ਹੋਵੇ ਕਿ ਮੈਂ ਸੁੰਨਤ ਰਸੂਲ ਰੱਖਦਾ, ਨੀਅਤ ਹੀ ਹੋਵੇ ਕਿ ਮੇਰਾ ਫਰਾਡ ਚੱਲ ਜਾਸੇ, ਦਹਿਸ਼ਤਗਰਦਾਂ ਵਿੱਚ ਸ਼ਾਮਿਲ ਹੋ ਗਿਆ, ਕਿ ਪੁਲਿਸ ਕੋਲੋਂ ਬਚ ਜਾਵਾਂਗਾ, ਇਹ ਨਹੀਂ ਹੋ। ਅਗਲੀ ਪੁਲਿਸ ਕੋਲੋਂ ਬਚੋ, ਇੱਥੇ ਬੰਦਾ ਛੁੱਟ ਜਾਂਦਾ, ਉੱਥੇ ਛੁੱਟਣਾ ਹੀ ਨਹੀਂ। ਆਹ ਤੇਰੇ ਕੋਲ ਕਾਰਡ ਹੋਵੇਗਾ, ਤੂੰ ਦੱਸੇਗਾ ਜਾਂ ਨਹੀਂ ਦੱਸੇਗਾ, ਫਰਿਸ਼ਤੇ ਦੇਖ ਲਵਾਂਗੇ। ਹਜ਼ਰਤ ਜੁਨੈਦ ਬਗਦਾਦੀ ਰਹਿਮਤੁੱਲਾਹ ਅਲੈਹ ਫਰਮਾਉਂਦੇ ਨੇ, ਦੋ ਮਕਾਮ ਐਸੇ ਨੇ ਜਦੋਂ ਫਰਿਸ਼ਤੇ ਡਰਦੇ ਨੇ ਬੰਦੇ ਕੋਲ। ਇੱਕ ਜਦੋਂ ਦਾੜੀ ਵਾਲਾ ਬੰਦਾ ਮਰਨ ਲੱਗਦਾ ਨਾ, ਤਾਂ ਮਲਕਲ ਮੌਤ ਡਰਦਾ, ਉਹਨੂੰ ਗਾਇਬ ਤਾਂ ਕੋਈ ਵੀ ਇਹ ਨੇਕ ਯੰਕੀ ਹੋਈ, ਉਹ ਵੇਂਦਾ ਯਾਰ ਨਕਸ਼ਾ ਮੁਹੰਮਦੀ ਮਤਾਂ ਅੱਲਾਹ ਦਾ ਪਿਆਰਾ।
वो बड़े प्यार ना जान खड़ता तो जदों कबर जाता है मुनकर तो नकीर पिछू बड़ा शोर पाते आते ज्यों ही नज़र पाँदी है कि बादशाह बंदा है तो एक दूसरे आते हौली बोली मता है अल्लाह का दोस्त शकल तो खुदा दे दोस्त वाली है ना हाँ हूँ शकल होवे दन्नू मल दी पीर मिठा साहिब फरमाते हैं दन्नू मल दी वो हिंदुआ के नाँ लेंदे होंदे हैं शकल तेरी हिंदू वाली है ते ये शकल तो वो नहीं ना जिंदे तो खुदा नूं रहम आउंदा अच्छा खर्चा किन्ना आउंदा मुनावण ते तो खर्चा आउंदा है मैं मनाउंदा रहा मैनूं पता है संगो नहीं मैं भी मनाउंदा हुंदा जदों मैं ये गल्लां सुनियां मेरे पीर ने मैनूं समझाया मेरे पीर ने आख्या और सारी दुनिया तेनू आखे तू बड़ा सोहना तो ये शकल अल्लाह तआला दे हबीब नूं पसंद ना आई उस सोहनी शकल नूं की करें तो जे सारी दुनिया तेनू आखन लग पवे कुछ जाए तो अल्लाह ते अल्लाह दे हबीब नूं उस शकल पसंद आ गई तो तेनू नुकसान की होया आए थे जिस काम को भूल गई वो बात मालक लेखा मांगेगा हम खाली दोनों जेडे मुरीद होयो वो भी दुए भी जिक्र करया करो नमाज पांच वक्त पढ़ो जिथे रहो लोगों को पता लगे किसे से लड़ लग गया कई फकीर दी अच्छियां खबर आदि पुलिस चाह तो उन्हें रिश्वत छड़ दी जुल्फकार खड़ा उन्हें ये थानेदार इन रिश्वत दे अगे लेंदा वो तो ही लेके आया ना ऐसा करना उस वक्त पता करना वो मुड़ मेरे को दसो कोई छड़दा कोई दुकानदार सोच के दसे कि 10,000 मुफ्त मिलता वो छड़े गए कोई मौलवी कोई सारे मैंने आता मौलवी भी अच्छे अच्छे ने पीर भी अच्छे ने लेकिन पुलिस भी ये मेरे पीर की करामत नहीं जजाक अल्लाह वो फिर इतने मेरे को आखिया यार वो पीर साहब सानू तो बंदे तो हैरानगी आई है भैड़े वो पैसे पूसे ले लेंदा हूँ नहीं लेंदा इतने एक होर भी आया जो अगे नहीं कहना पर डी पी ओ सियालकोट वाला मैनू सद के मिले उसका क्या करना है तू ए रिश्वत छड़ा दिखा बंद को मेरे को बंद ने पुलिस दे रिश्वत छड़ दी है तो मैं उन्होंने पूछा भी किमें छी है उन्हें तेरा नाम लिया बह जा मैं आख्या जी मैं एक वजीफा दसना वो आता मैनू भी दस मैं कमीज तो चुकनी पवेगी उसका कि मुड़ दूसरे कमरे चो चलने दूसरे कमरे शौक आ अच्छा बंदा पुलिस का बंदा है तो ना शौक रखे तो वो वली अल्लाह ने पुलिस के बिचू इन बंदे शौक रखने दीन का ये थानू की पता भी ये केडे मजबूर होंगे उतले अफसर आते ने इतना महीना देना जे ये मुड़ बेचारे तनखा ही क्यों देवे ये नागू तो लैना कुछ नहीं इतने मजबूर होंगे घरेलू खर्चे फिर इन्हें कितने जाना है तो अपने पैसे से जाना ये अल्लाह ताला का खास करम होया जिस इन्हें मरण तो पहले पहले चुन लिया जिक्र किया करो नमाज पांच वक्त पढ़ो बीवियां ना अच्छा सलूक करो थोड़िया बीवियां महसूस हो जाए भी ये किसी अल्लाह के बंदे को गए मेरे आका ने फरमाया मैं अपने को गल को नहीं करता थोड़े बिच वो बंदा चंगा है जेड़ा अपनी बीवियां ना अच्छा सलूक करे और मैं अच्छा सलूक करना जेड़ा को फरूट का शेर जामे घर मां की तली तो रख्या कर तजर्बा कर लें
ਉਹ ਆਪਣੀ ਨੂੰਹ ਨੂੰ ਵੀ ਦੇਵੇਗੀ, ਆਪਣੇ ਪੁੱਤਰ ਪੋਤਰਿਆਂ ਨੂੰ ਵੀ ਦੇਵੇ। ਅਤੇ ਜੇ ਤੂੰ ਨੂੰਹ ਨੂੰ ਦੇਵੇਂ ਚਾਹ, ਬੀਵੀ ਨੂੰ ਦੇਵੇਂ ਚਾਹ, ਉਸ ਤਾਂ ਸੱਸ ਨੂੰ ਤਾਂ ਦੇਣਾ ਕੋਈ ਨਹੀਂ। ਅਲਬੱਤਾ ਤੇਰੀ ਉਹਨੂੰ ਸਮਝ ਆ ਜਾਵੇਗੀ ਕਿ ਇਹ ਮੇਰਾ ਮੁਰੀਦ ਹੋ ਗਿਆ। ਵੀ ਮਾਂ ਨੂੰ ਦੇ, ਮਾਂ ਆਪਣੇ ਆਪ ਉਹਨਾਂ ਦਾ ਮੁੜ ਪਿਆਰ ਵੀ ਹੋ ਜਾਵੇ। ਜਦੋਂ ਤੂੰ ਲੁੱਕ ਕੇ ਦੇਵੇਂਗਾ ਤਾਂ ਬੀਵੀ ਨੂੰ ਪਤਾ ਲੱਗ ਗਿਆ ਕਿ ਮੇਰੀ ਸੱਸ ਚੰਗਿਆਂ ਨਹੀਂ ਸਮਝਦੀ, ਇਹ ਤਾਂ ਮੈਨੂੰ ਲੁੱਕ ਕੇ ਦਿੰਦਾ ਪਿਆ। ਸਾਹਮਣੇ ਜਾ ਕੇ ਦੇ, ਮਾਂ ਮਾਂ ਨੂੰ ਆਖ ਛੱਡੀ, ਇਹ ਆਪਣੀ ਨੂੰਹ ਨੂੰ ਵੀ ਦੇਵੀ ਅਤੇ ਪੁੱਤਰ ਨੂੰ। ਮੈਨੂੰ ਇਹ ਯਕੀਨ ਹੈ ਜੇ ਨਾ ਵੀ ਆਖੇ, ਉਸ ਨੂੰਹ ਨੂੰ ਵੀ ਦੇਣਾ ਅਤੇ ਉਹ ਸਗੋਂ ਪੁੱਤਰਾਂ ਪੋਤਰਿਆਂ ਨੂੰ ਦੇਣਾ, ਗਰ ਜੰਨਤ ਦਾ ਨਮੂਨਾ ਬਣ ਜਾਵੇ। ਦੁਆ ਹੈ ਅੱਲਾਹ ਤਾਲਾ ਮੈਨੂੰ ਵੀ ਅਮਲ ਦੇ ਤੋਫੀਕ ਦੇਵੇ। ਜੋ ਕੁਛ ਵੀ ਮੈਂ ਗੁਜ਼ਾਰਿਸ਼ਾਂ ਕੀਤੀਆਂ ਨੇ, ਸਭ ਤੋਂ ਪਹਿਲੇ ਖੁਦਾਇਆ ਮੈਨੂੰ ਅਮਲ ਦੇ ਤੋਫੀਕ ਦੇ, ਫਿਰ ਜਿਤਨੇ ਦੋਸਤ ਇੱਥੇ ਆਏ ਨੇ ਇਹਨਾਂ ਸਾਰਿਆਂ ਨੂੰ ਤੋਫੀਕ ਦੇ, ਜਿਤਨੇ ਮੁਸਲਮਾਨ ਨੇ ਉਹਨਾਂ ਨੂੰ ਕੁਰਾਨ ਹਦੀਸ 'ਤੇ ਅਮਲ ਕਰਨ ਦੀ ਤੋਫੀਕ ਦੇ। ਯਾ ਅੱਲਾ ਜਿਤਨੇ ਬੇ ਉਲਾਦੇ ਨੇ ਉਹਨਾਂ ਨੂੰ ਨਰੀਨਾ ਔਲਾਦ ਅਤਾ ਫਰਮਾ, ਜਿਤਨੇ ਬਿਮਾਰ ਨੇ ਉਹਨਾਂ ਨੂੰ ਸਿਹਤ ਕਾਮਲਾ ਅਤਾ ਫਰਮਾ। ਯਾ ਇਲਾਹੀ ਜਿਨ੍ਹਾਂ ਬੱਚੀਆਂ ਬੱਚਿਆਂ ਨੇ ਸ਼ਾਦੀਆਂ ਨਹੀਂ ਹੋ ਰਹੀਆਂ, ਹੇ ਅੱਲਾ ਉਹਨਾਂ ਦੇ ਨੇਕ ਸਬਬ ਬਣਾ, ਅੱਛੇ ਸਬਬ ਬਣਾ। ਸੱਲੱਲਾਹੁ ਤਾਲਾ ਅਲੈਹਿ ਵਸੱਲਮ।